और बीइंग अ बॉय जो मैं अपने घर दसिया कि मैं मेकअप आर्टिस्ट बनना है तो मेरे पापा ने कहा सच्ची तू ना ही बनना इन्ने फिल्टर लगा देने और मैं हैरान हुंदा कई मेकअप आर्टिस्ट मैं किसी को बुरा नहीं कहता बिकॉज आई रिस्पैक्ट एवरी मेकअप आर्टिस्ट बहुत हार्डवर्क करते हैं असं बट कई बार इदा होंगे तुम इन्ने ज़्यादा फिल्टर लगा देंगे हो और जो क्लाइंट थोड़े को आता है वो चीज़ वो बनती नहीं मैं छोटा जा एक्सपीरियंस दसदा अपनी मम्मा नाल असं दुबई से थे तो मैं लिपस्टिक्स खरीद रहा सी ते सिर्फ लिपस्टिक लिपस्टिक का बिल बहुत बन गया तो मेरी मम्मी कहते सोने दी लिपस्टिक लेतियाँ मेकअप इन्ने एक्सपेंसिव क्यों आ क्योंकि लोग भजे भजे आते हैं कि अच्छा वो पहला इदा दी सी मेकअप करके सोहनी होगी ये मेकअप आर्टिस्ट लोगों को भ्रम च पाते हैं जां लोगों की मैंटैलिटी मेकअप आर्टिस्ट ने पढ़ ली 20 साल का मेकअप का एक्सपीरियंस बहुत सारे सैलीब्रिटीज़ के कोलों अवॉर्ड हासिल करना उन्हां दिनां दे विच मेकअप करने शुरू करना जिन्हां दिनां दे विच इस करियर बारे इस चीज़ बारे बहुत ही लोगों को पता नहीं हुंदा सी बहुत वड्डा टास्क है और सत श्री अकाल है जी हाँ बिल्कुल सत श्री अकाल जी मैं वरुण कौर मान बैठक विद वरुण कौर मान प्रोग्राम दे विच तुहाडा सारयां दा स्वागत करती हुई तुहानू जी आया आखदी हाँ अज साढ़े स्टूडियो दे विच पहुंचे ने अमित ढींगरा जो कि मेकअप आर्टिस्ट ने पिछले 20 सालों तो मेकअप कर रहे बहुत स्ट्रगल किया बहुत मेहनत की और वो मेहनत अज जो दिखती है जो असी उन्हां दा कीता होया मेकअप देखते हाँ स्वागत जी आया थैंक यू सो मच वरुण थैंक यू मैं बहुत खुश हाँ कि अज मैंने इदा दा प्लेटफॉर्म मिलया कि मैं अपने एक्सपीरियंस नू शेयर कर सका तुहाडे नाल और लोगों के जो मेकअप के डाउट्स है वो क्लीयर कर सकता जी बिल्कुल तो वो स्वागत हो गया इन्हों का गलबात शुरू होनी है लेकिन ये भी दस दें कि फुल लुक एक्सपर्ट ने मेकअप टेक्नीशियन भी और खुद भी मेकअप करते हेयर स्टाइलिंग भी करते मतलब तुम एक बार इन्हों को गए एकदम नवे चक्का चौंध बन के निकलोगे सो इन वालों किए हुए पहला कुछ मेकअप मैं तुहानू दिखाउनी आ आओ देखते हैं इन्हां दे वल्लों कीते हुए मेकअप तो तुसीं देख ले और इन्हां नूं किहड़े किहड़े सैलीब्रिटीज़ ने हुण तक अवार्ड दित्ते आ वी तां दिखाउणा जरूरी है ना आओ एक नज़र मारते हैं अमित मेकअप भी कमाल दे है मैं तो थोनू बहुत टाइम तो जान दिया है ना और अमित ने मेरा भी कितनी बारी मेकअप करके मैंने सोनी सोनी बनाया थानू लोड नहीं है तो सबदे बहुत सोने ठीक है ते है ना इतने सारे अवार्ड्स भी थानू मिले आ 20 साल दा करियर मेकअप दे विच बहुत वड्डी चीज हुंदी आ किद्दां तुसीं शुरू कीता किद्दां थोड़ा मन करिया उन्हां दिनां दे विच वरुण इना ईजी नहीं सीगा उस टाइम ते क्योंकि 20 साल पहले किसी को कहना कि तुसी मेकअप आर्टिस्ट हो तो लोग ना एकदम दोबारा पूछते सके कि की क्या तुसी उदो मेकअप आर्टिस्ट नो एक सलोन वाला भी नहीं उदो एक वर्ड यूज़ किया अच्छा ब्यूटी पार्लर वाले उदो ये वर्ड यूज़ किए जाते थे कि ब्यूटी पार्लर वाले ही मेकअप करते हैं मेकअप आर्टिस्ट होना उस टाइम से बहुत मुश्किल सेगा कि असी इस प्रोफेशन को अगे लेके आइए और बीइंग अ बॉय जो मैं अपने घर दसिया कि मैं मेकअप आर्टिस्ट बनना है तो मेरे पापा ने कहा सच्ची तू ना ही बनना है मतलब उस टाइम ते एक नाई ते मेकअप आर्टिस्ट कोई फर्क नहीं सीगा ते अपने लिए स्टैंड लेना बड़ा मुश्किल सी उस टाइम ते फिर जदों तुसी स्टैंड लिया फिर सपोर्ट मिली करो सपोर्ट उदो मिली जदों मैं काम करना शुरू कर दिता सी ऑलरेडी फिर उन्हां नूं लग्या कि नहीं काम कर रहा है क्लाइंट्स आ रहे ने ये भी काम ते जा रहा है बहुत हार्डवर्क किया ऐदा नहीं सीगा कि मेरे घर दिया ने कहा जी आ लो पैसे तुसी ट्रेनिंग लो ते अपना मेकअप का समान खरीदो और काम करना शुरू करो आई वॉज वेरी पैशनेट अबाउट माई वर्क सो टी वी देख देख के मेकअप सीखना कोई भी शो आता सी मेकअप नाल रिलेटेड और कई बार तो मैं ट्यूशन तो भी छुट्टी कर लैंदा सी कि मैं शो देखना है अच्छा तो उदे तो मैं लर्न करना शुरू किया फिर जिदा जिदा मैं पैसे कमाए उदा उदा मैं ट्रेनिंग्स कीतियां
ਸੋਸ਼ਲ ਮੀਡੀਆ ਵੀ ਨਹੀਂ ਸੀ ਉਦੋਂ ਉਹਨਾਂ ਦਿਨਾਂ ਦੇ ਵਿੱਚ ਇੰਨਾ ਜਿੰਨਾ ਅੱਜ ਕੱਲ੍ਹ ਹੈ ਨਾ, ਜਦੋਂ ਤੁਸੀਂ ਮੇਕਅਪ ਕਰਨੇ ਸ਼ੁਰੂ ਕੀਤੇ ਹੈ। ਔਰ ਉਦੋਂ ਤਾਂ ਜ਼ਿਆਦਾਤਰ ਲੋਕਾਂ ਨੂੰ ਟੀਵੀ ਦੇ ਮੂਹਰੇ ਬੈਠ ਕੇ, ਚਾਹੇ ਫੈਸ਼ਨ ਨਾਲ ਰਿਲੇਟਡ ਹੋਵੇ ਚਾਹੇ ਕੋਈ ਵੀ ਫੀਲਡ ਨਾਲ ਰਿਲੇਟਡ ਹੋਵੇ, ਆਪਣੇ ਪ੍ਰੋਗਰਾਮਸ ਹੁੰਦੇ ਸੀ 9 ਵਜੇ ਆਉਣੇ ਆ, 9 ਵਜੇ ਆਪਾਂ ਦੇਖਾਂਗੇ, ਉਹ ਸਾਰੀਆਂ ਚੀਜ਼ਾਂ ਚੱਲਦੀਆਂ ਰਹੀਆਂ ਹੈ ਨਾ। ਅੱਛਾ, ਤੁਹਾਡੀ ਬੈਕਗ੍ਰਾਉਂਡ, ਮਤਲਬ ਤੁਸੀਂ ਜਲੰਧਰ ਤੋਂ ਹੀ ਹੈਗੇ ਆ ਪੰਜਾਬ ਤੋਂ? ਮੈਂ ਜਲੰਧਰ ਤੋਂ ਹੀ ਹਾਂ ਬੇਸਿਕਲੀ। ਔਰ ਦੇਖੋ, ਜਲੰਧਰ ਦੇ ਵਿੱਚ ਉਦੋਂ ਇੰਨਾ ਟ੍ਰੈਂਡ ਨਹੀਂ ਸੀਗਾ, ਔਰ ਸਪੈਸ਼ਲੀ ਪੰਜਾਬੀ ਫੈਮਲੀ, ਜਦੋਂ ਤੁਸੀਂ ਬਿਜ਼ਨਸ ਫੈਮਲੀ ਤੋਂ ਔਰ ਤੁਹਾਡੀ ਫੈਮਲੀ ਇਸ ਚੀਜ਼ ਨੂੰ ਸਪੋਰਟ ਨਹੀਂ ਕਰਦੀ, ਕਿਉਂਕਿ ਤੁਸੀਂ ਵੀ ਦੇਖਿਆ ਹੋਣਾ ਕਿ ਅੱਜ ਦੇ ਟਾਈਮ 'ਚ ਵੀ ਕਈ ਫੈਮਲੀਜ਼ ਇੱਦਾਂ ਦੀਆਂ ਨੇ, ਉਹਨਾਂ ਨੂੰ ਲੱਗਦਾ ਕਿ ਜੋ ਬਿਜ਼ਨਸ ਤੁਹਾਡੀ ਫੈਮਲੀ ਕਰ ਰਹੀ ਹੈ ਤੁਸੀਂ ਉਹੀ ਅੱਗੇ ਕਰਨਾ, ਬੱਚਿਆਂ 'ਤੇ ਵੀ ਪ੍ਰੈਸ਼ਰ ਪਾਇਆ ਜਾਂਦਾ ਕਿ ਤੁਸੀਂ ਉਹੀ ਕਰਨਾ। ਅਤੇ ਮੇਰੇ ਘਰ ਦੇ ਇੱਦਾਂ ਨਹੀਂ ਸੀਗਾ ਕਿ ਮੈਨੂੰ ਬਿਲਕੁਲ ਸਪੋਰਟ ਨਹੀਂ ਕਰਦੇ ਸੀ, ਇਸ ਚੀਜ਼ 'ਚ ਸਪੋਰਟ ਕਰਦੇ ਸੀਗੇ ਕਿ ਤੂੰ ਕਰ ਲੈ, ਬਟ ਉਹਨਾਂ ਨੂੰ ਅੰਦਰੋਂ ਇੰਨਾ ਲੱਗਦਾ ਸੀ ਕਿ ਇਹਨੇ ਕੁਛ ਨਹੀਂ ਕਰਨਾ, ਇੱਦਾਂ ਦਾ ਕੋਈ ਕਰੀਅਰ ਨਹੀਂ ਹੁੰਦਾ। ਮੇਕਅਪ ਆਰਟਿਸਟ ਉਦੋਂ ਮੰਨਦੇ ਹੀ ਨਹੀਂ ਸੀ ਕਿ ਇਹ ਪ੍ਰੋਫੈਸ਼ਨ ਹੈ, ਉਦੋਂ ਲੱਗਦਾ ਸੀ ਕਿ ਸ਼ੌਂਕ ਲਈ ਕਰਦਾ, ਮੈਂ ਕਰ ਲਵਾਂ ਕੋਈ ਗੱਲ ਨਹੀਂ। ਇਹ ਨਾ ਬਹੁਤ ਸਾਰੇ ਪੇਰੈਂਟਸ ਦੀ ਦਿੱਕਤ ਆ, ਮੈਂ ਅਕਸਰ ਦੇਖਿਆ ਕਰਦੀ ਹਾਂ ਕਿ ਮੈਂ ਕਿੰਨੀਆਂ ਇੰਟਰਵਿਊਜ਼ ਕਰਦੀ ਹਾਂ ਉਹਨਾਂ ਦੇ ਦੌਰਾਨ, ਦੇਖਣ ਨੂੰ ਇਹ ਚੀਜ਼ ਮਿਲਦੀ ਹੈ, ਪੇਰੈਂਟਸ ਨੂੰ ਉਦੋਂ ਤੱਕ ਵਿਸ਼ਵਾਸ ਨਹੀਂ ਹੁੰਦਾ ਜਦੋਂ ਤੱਕ ਉਹਨਾਂ ਦਾ ਬੱਚਾ ਕਾਮਯਾਬ ਨਹੀਂ ਹੁੰਦਾ, ਪਰ ਇਹ ਹੈ ਕਿ ਜੇ ਬੱਚਾ ਕਾਮਯਾਬ ਦੇਖਣਾ ਚਾਹੁੰਦੇ ਹੋ ਉਹਦੇ 'ਤੇ ਵਿਸ਼ਵਾਸ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ। ਹੁਣ ਗੱਲ ਇਹ ਹੁੰਦੀ ਹੈ ਕਿ ਜ਼ਰੂਰੀ ਚੀਜ਼ਾਂ ਜ਼ਿੰਦਗੀ 'ਚ ਬਹੁਤ ਹੁੰਦੀਆਂ ਹੈ ਨਾ, ਪਰ ਮੇਕਅਪ ਇੰਨਾ ਜ਼ਰੂਰੀ ਕਿਉਂ ਆ? ਮਤਲਬ ਜੇ ਅਸੀਂ ਮੇਕਅਪ ਨਹੀਂ ਕਰਾਂਗੇ ਫਿਰ ਅਸੀਂ ਇੰਨੇ ਵੀ ਡਰਾਉਣੇ ਨਹੀਂ ਲੱਗਦੇ, ਹੈ ਨਾ? ਲੋਕਾਂ ਨੂੰ ਲੱਗਦਾ ਕਿ ਸ਼ਾਇਦ ਗੋਰੇ ਹੋਣ ਦੇ ਲਈ ਮੇਕਅਪ ਜ਼ਰੂਰੀ ਹੈ, ਸ਼ਾਇਦ ਲੋਕਾਂ ਨੂੰ ਲੱਗਦਾ ਜੀ ਜਿਹੜਾ ਨਹੀਂ ਸੋਹਣਾ ਲੱਗਦਾ ਮੇਕਅਪ ਉਹਦੇ ਲਈ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ ਮੇਕਅਪ? ਵਰੁਣ, ਤੁਸੀਂ ਬਹੁਤ ਅੱਛਾ ਕੁਐਸਚਨ ਪੁੱਛਿਆ ਕਿ ਮੇਕਅਪ ਜ਼ਰੂਰੀ ਹੈ, ਲੇਕਿਨ ਇੰਨਾ ਜ਼ਰੂਰੀ ਵੀ ਨਹੀਂ ਹੈ ਕਿ ਤੁਸੀਂ ਉਹਦੇ ਬਿਨਾਂ ਰਹਿ ਨਾ ਸਕੋ। ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ ਕਰਕੇ ਨਾ ਲੋਕਾਂ ਨੂੰ ਬਹੁਤ ਜ਼ਿਆਦਾ ਹੋ ਗਿਆ ਕਿ ਅਸੀਂ ਸੋਹਣੇ ਲੱਗੀਏ, ਸਾਡੀ ਲਾਈਕਸ ਜ਼ਿਆਦਾ ਆਉਣ, ਸਾਡੇ ਫੋਲੋਅਰਸ ਜ਼ਿਆਦਾ ਵਧਣ, ਕਿ ਮੈਨੂੰ ਲੱਗਦਾ ਕਿ ਜੇ ਕਿਤੇ ਨਾ ਕਈ ਲਾਈਫ, ਕਈ ਲੋਕ ਆਪਣੀ ਓਰਿਜਨੈਲਿਟੀ ਭੁੱਲ ਗਏ ਨੇ, ਅਤੇ ਉਹ ਬਿਨਾਂ ਮੇਕਅਪ ਤੋਂ, ਜਦੋਂ ਅਸੀਂ ਕਈ ਵਾਰੀ ਇੱਦਾਂ ਹੁੰਦਾ ਕਿ ਅਸੀਂ ਜਦੋਂ ਕੈਮਰੇ 'ਤੇ ਕਿਸੇ ਨੂੰ ਦੇਖਦੇ ਨਾ, ਸਕਰੀਨ 'ਤੇ ਦੇਖਦੇ, ਜਦੋਂ ਉਹਨੂੰ ਰੀਅਲ ਲਾਈਫ 'ਚ ਦੇਖਦੇ ਨਾ, ਸਾਨੂੰ ਲੱਗਦਾ ਸ਼ਾਇਦ ਇਹ ਉਹੀ ਹੈ ਕਿ ਨਹੀਂ ਹੈ। ਹੋ ਸਕਦਾ ਤੁਹਾਨੂੰ ਵੀ ਇੱਦਾਂ, ਤੁਸੀਂ ਵੀ ਕਦੀ ਇੱਦਾਂ ਫੀਲ ਕੀਤਾ ਹੋਵੇ ਕਿ ਜਿਹਨੂੰ ਅਸੀਂ ਫੋਲੋ ਕਰਦੇ ਹੋ ਜਦੋਂ ਸਾਡੇ ਸਾਹਮਣੇ ਹੁੰਦਾ ਸਾਨੂੰ ਡਾਊਟ ਰਹਿੰਦਾ ਕਿ ਇਹ ਉਹੀ ਹੈ ਕਿ ਨਹੀਂ ਹੈ ਨਾ, ਕਿਉਂਕਿ ਫਿਲਟਰਸ ਇੰਨੇ ਜ਼ਿਆਦਾ ਆ ਗਏ ਆ। ਗੱਲ ਕਰੀਏ ਤਾਂ ਮੇਕਅਪ ਦੀ, ਕਿਸੇ ਵੀ ਕਿਤੇ ਵੀ ਇੱਦਾਂ ਲਿਖਿਆ ਨਹੀਂ ਗਿਆ ਕਿ ਤੁਸੀਂ ਆਪਣੇ ਵਿਆਹ 'ਤੇ ਬਿਨਾਂ ਮੇਕਅਪ ਤੋਂ ਨਹੀਂ ਜਾ ਸਕਦੇ ਅੱਜ ਦੇ ਟਾਈਮ 'ਚ ਵੀ। ਔਰ ਉਸ ਜਦੋਂ ਮੈਂ ਸ਼ੁਰੂ ਕੀਤਾ ਸੀ, ਮੇਕਅਪ ਮੇਰੇ ਲਈ ਕੀ ਚੀਜ਼ ਹੈ ਕਿ ਜਿਹੜੀ ਤੁਹਾਡੀ ਬਿਊਟੀ ਹੈ ਉਹਨੂੰ ਇਨਹੈਂਸ ਕਰੇ। ਇੱਦਾਂ ਨਹੀਂ ਲੱਗਣਾ ਚਾਹੀਦਾ ਕਿ ਤੁਸੀਂ ਮੇਕਅਪ ਨਾਲ ਕੁਛ ਹੋਰ ਹੀ ਲੱਗ ਰਹੇ ਹੋ। ਕਈ ਵਾਰੀ ਅਸੀਂ ਰਾਈਟ ਕਲਰਸ ਨਹੀਂ ਚੂਜ਼ ਕਰ ਪਾਉਂਦੇ ਅਕੋਰਡਿੰਗ ਟੂ ਫੇਸ, ਅਕੋਰਡਿੰਗ ਟੂ ਏਜ, ਔਰ ਸਭ ਤੋਂ ਪਹਿਲਾ ਇੰਪੋਰਟੈਂਟ ਪਾਰਟ ਕੀ ਹੈ, ਤੁਸੀਂ ਕਿਸ ਫੰਕਸ਼ਨ ਲਈ ਤਿਆਰ ਹੋ ਰਹੇ ਹੋ। ਬਿਲਕੁਲ, ਹੈ ਨਾ? ਕਈ ਵਾਰੀ ਤੁਹਾਡੇ ਬਹੁਤ ਲਾਰਜ ਸਕੇਲ 'ਤੇ ਵੈਡਿੰਗ ਹੈ, ਕਿਸੇ ਵਾਲੀ ਤੁਸੀਂ ਬਰਥਡੇ 'ਤੇ ਤਿਆਰ ਹੋ ਰਹੇ ਹੋ, ਕਈ ਵਾਰੀ ਸਾਨੂੰ ਆਪਣੀ ਸੈਟਿਸਫੈਕਸ਼ਨ ਲਈ ਤਿਆਰ ਹੋਣਾ ਕਿ ਨਹੀਂ ਮੈਂ ਫੋਟੋ ਸ਼ੂਟ ਕਰਾਉਣਾ ਆਪਣੇ ਸੋਸ਼ਲ ਮੀਡੀਆ 'ਤੇ ਪੋਸਟ ਕਰਨ ਲਈ, ਅਤੇ ਤੁਹਾਡੇ ਡਿਪੈਂਡ ਕਰਦਾ ਕਿ ਤੁਸੀਂ ਕਿੱਦਾਂ ਦੇ ਲੁੱਕਸ ਕਿੱਦਾਂ ਕਿੱਦਾਂ ਦੇ ਫੇਸ 'ਤੇ ਕਰ ਰਹੇ ਹੋ। ਬਿਲਕੁਲ, ਦੇਖੋ ਇੱਕ ਟਾਈਮ ਹੁੰਦਾ ਸੀ, ਮੈਨੂੰ ਇੰਨਾ ਕੁ ਯਾਦ ਆ ਕਿ ਅੱਖਾਂ ਵੀ ਤੋਂ ਗੁਲਾਬੀ ਕਰ ਦੇਣੀਆਂ, ਗੱਲਾਂ ਵੀ ਗੁਲਾਬੀ ਕਰ ਦੇਣੀਆਂ, ਹੈ ਨਾ? ਉਹਨੂੰ ਮੇਕਅਪ ਕਹਿ ਦਿੱਤਾ ਜਾਂਦਾ ਸੀ, ਕਿਉਂਕਿ ਪੁਰਾਣੇ ਸਮਿਆਂ ਦੇ ਦੌਰਾਨ ਜਿਨ੍ਹਾਂ ਦਿਨਾਂ 'ਚ ਸਾਡੇ ਮਦਰ ਹੋਣਾ ਦੀ ਮੈਰਿਜ ਹੋਈ ਆ, ਉਹਨਾਂ ਦਿਨਾਂ 'ਚ ਤਾਂ ਇਹ ਆਮ ਹੀ ਗੱਲ ਸੀਗੀ ਕਿ ਸੁਰਖੀ ਲਾ ਦਿੱਤੀ, ਬਿੰਦੀ ਲਗਾ ਦਿੱਤੀ ਅਤੇ ਗੱਲਾਂ ਹਲਕੀਆਂ ਹਲਕੀਆਂ ਲਾਲ ਕਰ ਦਿੱਤੀਆਂ, ਉਹਨਾਂ ਦਾ ਮੇਕਅਪ ਡਨ ਹੋ ਗਿਆ, ਹੈ ਨਾ? ਪਰ ਹੁਣ ਸਵਾਲ ਇਹ ਪੈਦਾ ਹੁੰਦਾ, 20 ਸਾਲ ਦਾ ਕਰੀਅਰ ਤੁਹਾਡਾ, 19-20 ਸਾਲ ਪਹਿਲਾਂ ਮੇਕਅਪ ਦੀ ਕੀ ਸਿਚੁਏਸ਼ਨ ਸੀ ਔਰ ਅੱਜ ਮੇਕਅਪ ਦੀ ਕੀ ਸਿਚੁਏਸ਼ਨ ਹੈ? ਓਕੇ, 19 ਸਾਲ ਪਹਿਲੇ ਵਰੁਣ, ਜਦੋਂ ਅਸੀਂ ਮੇਕਅਪ ਕਰਦੇ ਸੀਗੇ ਨਾ, ਸਾਨੂੰ ਚੀਜ਼ਾਂ ਕ੍ਰੀਏਟ ਕਰਨੀਆਂ ਪੈਂਦੀਆਂ ਸੀ। ਉਦੋਂ ਹਾਈਲਾਈਟਰ ਨਹੀਂ ਆਉਂਦੇ ਸੀ, ਸਕਿਨ ਕਿੱਦਾਂ ਗਲੋ ਕਰੇਗੀ, ਉਦੋਂ ਇੰਨਾ ਲੋਕ ਸਕਿਨ ਕੇਅਰ ਨਹੀਂ ਕਰਦੇ ਸੀਗੇ ਕਿ ਹੁਣ ਤਾਂ ਅੱਜ ਕੱਲ੍ਹ ਦੀ ਕੁੜੀਆਂ ਬਹੁਤ ਐਕਟਿਵ ਨੇ, ਉਹਨਾਂ ਨੂੰ ਪਤਾ ਹੈ ਕਿ ਕਿੱਦਾਂ ਮੇਨਟੇਨ ਕਰਨਾ। ਉਸ ਟਾਈਮ 'ਤੇ ਇੱਦਾਂ ਦਾ ਕੁਛ ਨਹੀਂ ਸੀਗਾ, ਉਸ ਟਾਈਮ 'ਤੇ ਤੁਹਾਨੂੰ ਬਹੁਤ ਜ਼ਿਆਦਾ ਐਫਰਟ ਕਰਨੇ ਪੈਂਦੇ ਸੀਗੇ, ਉਹ ਕਈ ਵਾਰ, ਔਰ ਤੁਹਾਡੀ ਕਿੱਟ 'ਚ ਲਿਪਸਟਿਕਸ ਵੀ ਦੋ ਤਿੰਨ ਹੀ ਹੁੰਦੀਆਂ ਸੀ, ਰੈੱਡ, ਮਰੂਨ, ਬਰਾਊਨ, ਪੀਚ, ਹੁਣ ਤਾਂ ਇੰਨੇ ਆਪਸ਼ਨ ਨੇ। ਉਦੋਂ ਮੇਕਅਪ ਆਰਟਿਸਟ ਬਣਨਾ ਬਹੁਤ ਡਿਫੀਕਲਟ ਸੀਗਾ, ਅੱਜ ਦੇ ਟਾਈਮ 'ਚ ਮੇਕਅਪ ਆਰਟਿਸਟ ਬਣਨਾ ਬਹੁਤ ਈਜ਼ੀ ਹੈ। ਤੁਸੀਂ ਇੱਕ ਚੀਜ਼ ਸੋਚੋ ਕਿ ਮੈਂ ਆਹ ਵਾਲਾ ਫੇਸ ਕੱਟ ਕਿੱਦਾਂ ਕਰਨਾ, ਯੂਟਿਊਬ ਖੋਲ੍ਹੋ, ਤੁਸੀਂ 2 ਮਿੰਟ ਤੁਹਾਨੂੰ ਪਤਾ ਲੱਗ ਜਾਣਾ। ਉਸ ਟਾਈਮ 'ਤੇ ਇੱਦਾਂ ਦਾ ਕੁਛ ਵੀ ਨਹੀਂ ਸੀਗਾ, ਉਸ ਟਾਈਮ 'ਤੇ ਤੁਸੀਂ ਮੇਕਅਪ ਕਰਦੇ ਤੁਹਾਨੂੰ ਆਪਣਾ ਦਿਮਾਗ ਇੰਨਾ ਤੇਜ਼ ਦੌੜਾਉਣਾ ਪੈਂਦਾ ਸੀ ਕੀ ਸੋਹਣਾ ਲੱਗੇਗਾ, ਕੀ ਕਰਨਾ ਚਾਹੀਦਾ। ਪਹਿਲੇ ਜ਼ਮਾਨੇ 'ਚ ਮੇਕਅਪ ਕਰਨਾ ਔਰ ਅੱਜ ਦੇ ਟਾਈਮ 'ਚ ਮੇਕਅਪ ਕਰਨ 'ਚ ਇਹੀ ਫਰਕ ਹੈ ਕਿ ਜੇ ਪਹਿਲੇ ਅਸੀਂ ਕੰਮ ਕਰਦੇ ਸੀ ਨਾ, ਅਸੀਂ ਸਾਨੂੰ ਬਹੁਤ ਐਫਰਟ ਕਰਨੇ ਪੈਂਦੇ ਸੀਗੇ। ਕੌਨਟੋਰਿੰਗ ਅਸੀਂ ਉਸ ਟਾਈਮ 'ਤੇ, ਮੈਂ ਕੌਨਟੋਰ ਕਰਦਾ ਸੀ, ਅਸੀਂ ਕਰਦੇ ਸੀ ਬਰਾਊਨ ਲਿਪਸਟਿਕ ਨਾਲ, ਅਤੇ ਅੱਜ ਦੇ ਟਾਈਮ 'ਚ ਕੌਨਟੋਰਿੰਗ ਦੇ ਇੰਨੇ ਪ੍ਰੋਡਕਟ ਹੈ, ਤੁਸੀਂ ਖੁਦ ਖਰੀਦਣ ਜਾਓਗੇ ਤੁਸੀਂ ਕਨਫਿਊਜ਼ ਹੋ ਜਾਓਗੇ ਕਿ ਕਿਹੜਾ ਲਈਏ। ਅੱਛਾ, ਬੜੀ ਬੜੀ ਸੋਹਣੀ ਗੱਲ ਕਹੀ ਆ ਤੁਸੀਂ ਕਿ ਇੰਨੇ ਮੇਕਅਪ ਚੋਇਸ ਆ ਗਏ, ਇੰਨਾ ਕੁਝ ਹੋ ਗਿਆ, ਅਸੀਂ
ਸ਼ੋਪ ਤੇ ਜਾ ਕੇ ਜਾਂ ਫਿਰ ਜਿਹੜਾ ਵੀ ਮੇਕਅਪ ਬ੍ਰਾਂਡ ਹੈ ਉਹਦੇ ਕਾਊਂਟਰ ਤੇ ਜਾ ਕੇ ਇੱਕ ਵਾਰੀ ਬੌਂਦਲ ਜਾਂਦੇ ਆ ਜੀ ਬਿਲਕੁਲ ਬਿਲਕੁਲ ਕਿ ਅਸੀਂ ਕੀ ਕਰੀਏ ਹੁਣ ਮੂੰਹ ਚੱਕ ਕੇ ਤੁਹਾਨੂੰ ਦੇਖਣ ਲੱਗ ਪੈਂਦੇ ਆ ਛਾ ਲਈ ਆ ਲੈਣ ਕੁਝ ਹੋਰ ਗਏ ਹੁੰਦੇ ਆ ਉਹ ਸਾਡਾ ਮਾਈਂਡ ਵਾਸ਼ ਕਰਕੇ ਸਾਨੂੰ ਕੁਝ ਹੋਰ ਦੇ ਦਿੰਦੇ ਆ ਅਸੀਂ ਬਣ ਕੁਝ ਹੋਰ ਜਾਂਦੇ ਆ ਪੂਰਾ ਜੋਕਰ ਸਿਸਟਮ ਹੋ ਜਾਂਦਾ ਕਈ ਜਾਣਿਆਂ ਦੇ ਨਾਲ ਜਿਨ੍ਹਾਂ ਨੂੰ ਨੌਲੇਜ ਨਹੀਂ ਹੈਗੀ ਇਸ ਫੀਲਡ ਦੀ ਉਹਨਾਂ ਨੂੰ ਕੀ ਸੁਜੈਸਟ ਕਰੋਗੇ ਮੈਂ ਉਹਨਾਂ ਨੂੰ ਇਹ ਸੁਜੈਸਟ ਕਰਨਾ ਚਾਹੁੰਦਾ ਕਿ ਮੇਕਅਪ ਲਈ ਸਹੀ ਪ੍ਰੋਡਕਟ ਚੂਜ਼ ਕਰਨ ਤੋਂ ਪਹਿਲੇ ਆਪਣੀ ਸਕਿਨ ਨੂੰ ਐਨਾਲਾਈਜ਼ ਕਰੋ ਤੁਹਾਡੀ ਸਕਿਨ ਕੀ ਤੁਹਾਡੀ ਸਕਿਨ ਦੀ ਕੀ ਰਿਕੁਆਇਰਮੈਂਟ ਹੈ ਪਰ ਮੇਰੀ ਸਕਿਨ ਓਇਲੀ ਹੈ ਹੋ ਸਕਦਾ ਤੁਹਾਡੀ ਡਰਾਈ ਹੋਵੇ ਮੇਰੇ ਪ੍ਰੋਡਕਟ ਤੁਹਾਨੂੰ ਸੂਟ ਨਹੀਂ ਕਰਨਗੇ ਤੁਸੀਂ ਸੋਚੋ ਕਿ ਅਮਿਤ ਉਹਦੇ ਮੇਰੀ ਕਜ਼ਨ ਨੇ ਨਾ ਤੁਹਾਡੇ ਤੋਂ ਮੇਕਅਪ ਮੇਰੇ ਨਾਲ ਇੱਦਾਂ ਹੋਇਆ ਵੀ ਹੈ ਐਕਚੁਲੀ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਦਾ ਮੇਰੇ ਕੋਲ ਇੱਕ ਬ੍ਰਾਈਡ ਰੈਡੀ ਹੋਈ ਉਹਦੀ ਸਿਸਟਰ 8 ਸਾਲ ਪਹਿਲੇ ਮੇਰੇ ਤੋਂ ਤਿਆਰ ਹੋਈ ਸੀ ਬਟ ਦੋਨਾਂ ਦੀ ਸਕਿਨ ਦੋਨਾਂ ਦੇ ਫੀਚਰਸ ਅਲੱਗ ਨੇ ਹੁਣ ਉਹਨਾਂ ਦੀ ਡਿਮਾਂਡ ਹੈ ਜੀ ਮੈਨੂੰ ਸੇਮ ਲੁੱਕ ਚਾਹੀਦੀ ਹੈ ਕਿਉਂਕਿ ਅਸੀਂ ਕਿਤੇ ਨਾ ਆਪਣਾ ਮਾਈਂਡ ਮੇਕਅਪ ਕਰ ਲੈਂਦੇ ਹਾਂ ਕਿ ਜਿਹੜੀ ਚੀਜ਼ ਕਿਸੇ ਦੇ ਸੂਟ ਕਰਦੀ ਹੈ ਉਹ ਸਾਨੂੰ ਵੀ ਕਰੇਗੀ ਔਰ ਇੱਦਾਂ ਇਸ ਚੱਕਰ ਦੇ ਵਿੱਚ ਕਈ ਵਾਰੀ ਡਿਜ਼ਾਸਟਰ ਵੀ ਹੋ ਜਾਂਦੇ ਆ ਬਿਲਕੁਲ ਹਰ ਚੀਜ਼ ਹਰ ਇੱਕ ਬੰਦੇ ਲਈ ਨਹੀਂ ਬਣੀ ਹੋਈ ਇਹ ਤਾਂ ਹੈ ਨਾ ਤੇ ਜਦੋਂ ਵੀ ਤੁਸੀਂ ਰਾਈਟ ਪ੍ਰੋਡਕਟ ਚੂਜ਼ ਕਰਨਾ ਹੈ ਸਭ ਤੋਂ ਪਹਿਲੇ ਤੁਸੀਂ ਆਪਣੀ ਸਕਿਨ ਨੂੰ ਐਨਾਲਾਈਜ਼ ਕਰੋ ਕਿ ਤੁਹਾਡੀ ਸਕਿਨ ਦੀ ਕੀ ਰਿਕੁਆਇਰਮੈਂਟ ਆਪਣੇ ਫੀਚਰਸ ਨੂੰ ਐਨਾਲਾਈਜ਼ ਕਰੋ ਕਿ ਕਿਹੜੇ ਕਲਰਸ ਉੱਤੇ ਸੂਟ ਕਰਨਗੇ ਤੁਸੀਂ ਰੈੱਡ ਲਿਪਸਟਿਕ ਲਗਾਈ ਹੈ ਜ਼ਰੂਰੀ ਨਹੀਂ ਉਹ ਹਰ ਇੱਕ ਦਾ ਰੈੱਡ ਲਿਪਸਟਿਕ ਸੂਟ ਕਰੇ ਬਿਲਕੁਲ ਤਾਂ ਸਭ ਦੇ ਫੀਚਰਸ ਸਭ ਦੀ ਸਕਿਨ ਔਰ ਸਭ ਦਾ ਸਕਿਨ ਟਾਈਪ ਮੈਟਰ ਕਰਦਾ ਤੇ ਹੈ ਨਾ ਜਿੱਦਾਂ ਮੈਂ ਤੁਹਾਨੂੰ ਕਿਹਾ ਪਹਿਲਾਂ ਕਿ ਮੰਮੀਆਂ ਹੋਣੀਆਂ ਦੇ ਟਾਈਮ ਏਦਾਂ ਗੁਲਾਬੀ ਗੱਲਾਂ ਕਰ ਲੈਣੀਆਂ ਘੁੰਡ ਚ ਤਾਂ ਕਈਆਂ ਦਾ ਦਿਖਦਾ ਵੀ ਨਹੀਂ ਸੀ ਮੇਕਅਪ ਪਰ ਹੁਣ ਮੈਂ ਕਹਿੰਦੀ ਹਾਂ ਤੋਬਾ ਤੋਬਾ ਇੰਨੇ ਆਪਸ਼ਨ ਬ੍ਰਾਈਡਲ ਮੇਕਅਪ ਚ ਇੰਨੇ ਆਪਸ਼ਨ ਬ੍ਰਾਈਡਲ ਮੇਕਅਪ ਚ ਤੁਹਾਨੂੰ ਦੋ ਦਿਨ ਤਾਂ ਇਹ ਪਤਾ ਕਰਨ ਨੂੰ ਲੱਗਦੇ ਆ ਪੂਰਾ ਸ਼ਹਿਰ ਘੁੰਮ ਕੇ ਜਿਸ ਸ਼ਹਿਰ ਚ ਵੀ ਤੁਸੀਂ ਰਹਿੰਦੇ ਹੋ ਕਿਹੜੇ ਬ੍ਰਾਈਡਲ ਆਰਟਿਸਟ ਦੇ ਕੋਲ ਜਾਈਏ ਕਿੱਦਾਂ ਦਾ ਮੇਕਅਪ ਕਰਾਈਏ ਅੱਗੇ ਹੁੰਦਾ ਸੀ ਮਰੂਨ ਪਾ ਲਿਆ ਰੈੱਡ ਪਾ ਲਿਆ ਮਜੈਂਟਾ ਪਾ ਲਿਆ ਹੁਣ ਤਾਂ ਕਲਰ ਵੇਰੀਏਸ਼ਨ ਮਤਲਬ ਤੁਸੀਂ ਕਹਿੰਦੇ ਹੋ ਨਾ ਕਿ ਬੰਦੇ ਨੂੰ ਇੱਕ ਪੰਜਾਬੀ ਦੀ ਟਾਈਮ ਭੱਬੂ ਤਾਰੇ ਆ ਜਾਂਦੇ ਅੱਖਾਂ ਦੇ ਮੋਹਰੇ ਸੋ ਉਹ ਹਾਲਾਤ ਹੋ ਚੁੱਕੇ ਆ ਬ੍ਰਾਈਡਲ ਮੇਕਅਪ ਦਾ ਕੀ ਸਿਚੁਏਸ਼ਨ ਹੋ ਗਈ ਆ ਵਰੁਣ ਜਦੋਂ ਵੀ ਤੁਸੀਂ ਆਪਣਾ ਮੇਕਅਪ ਆਰਟਿਸਟ ਚੂਜ਼ ਕਰਦੇ ਹੋ ਨਾ ਕੁਝ ਚੀਜ਼ਾਂ ਦਿਮਾਗ 'ਚ ਰੱਖ ਕੇ ਚੱਲੋ ਇੱਕ ਤਾਂ ਸੋਸ਼ਲ ਮੀਡੀਆ 'ਤੇ ਟਰੱਸਟ ਨਹੀਂ ਕਰੋ ਕਿਉਂਕਿ ਇੰਨੇ ਫਿਲਟਰ ਲਗਾਉਂਦੇ ਨੇ ਕਈ ਇੰਨੇ ਫਿਲਟਰ ਲਗਾਉਂਦੇ ਨੇ ਔਰ ਮੈਂ ਹੈਰਾਨ ਹੁੰਦਾ ਕਈ ਮੇਕਅਪ ਆਰਟਿਸਟ ਮੈਂ ਕਿਸੇ ਨੂੰ ਬੁਰਾ ਨਹੀਂ ਕਹਿੰਦਾ ਬਿਕੋਜ਼ ਆਈ ਰਿਸਪੈਕਟ ਐਵਰੀ ਮੇਕਅਪ ਆਰਟਿਸਟ ਬਹੁਤ ਹਾਰਡ ਵਰਕ ਕਰਦੇ ਹਾਂ ਅਸੀਂ ਬਟ ਕਈ ਵਾਰੀ ਇੱਦਾਂ ਹੁੰਦਾ ਤੁਸੀਂ ਇੰਨੇ ਜ਼ਿਆਦਾ ਫਿਲਟਰ ਲਗਾ ਦਿੰਦੇ ਹੋ ਔਰ ਜਦੋਂ ਕਲਾਇੰਟ ਤੁਹਾਡੇ ਕੋਲ ਆਉਂਦਾ ਉਹ ਚੀਜ਼ ਉਹਦੀ ਬਣਦੀ ਨਹੀਂ ਫਿਰ ਤੁਹਾਡਾ ਨਾਮ ਖਰਾਬ ਹੁੰਦਾ ਔਰ ਜਦੋਂ ਵੀ ਤੁਸੀਂ ਮੇਕਅਪ ਆਰਟਿਸਟ ਚੂਜ਼ ਕਰਨਾ ਹੈ ਤੁਸੀਂ ਉਹਨੂੰ ਪਰਸਨਲੀ ਮਿਲੋ ਉਹਦੀ ਵੀ ਸੁਣੋ ਤੁਸੀਂ ਆਪਣੀ ਵੀ ਦੱਸੋ ਕਿ ਤੁਹਾਨੂੰ ਕੀ ਚਾਹੀਦਾ ਹਰ ਇੱਕ ਬੰਦਾ ਪਰਫੈਕਟ ਨਹੀਂ ਹੁੰਦਾ ਔਰ ਕੋਈ ਵੀ ਮੇਕਅਪ ਆਰਟਿਸਟ ਆਪਣਾ ਲੌਸ ਨਹੀਂ ਕਰੇਗਾ ਹੈ ਨਾ ਅਤੇ ਦੂਸਰਾ ਐਕਸਪੀਰੀਅੰਸ ਬਹੁਤ ਮੈਟਰ ਕਰਦਾ ਕਈ ਲੋਕ ਮੈਨੂੰ ਵੀ ਕਹਿੰਦੇ ਸਰ ਤੁਸੀਂ 20 ਮਿੰਟ 'ਚ ਤੁਸੀਂ ਬ੍ਰਾਈਡਲ ਮੇਕਅਪ ਦਾ ਮੇਕਅਪ ਖਤਮ ਹੋ ਗਿਆ ਬਟ ਐਕਸਪੀਰੀਅੰਸ ਮੈਟਰ ਕਰਦਾ ਕੋਈ ਟਾਈਮ ਸੀ ਅਸੀਂ 4 ਘੰਟੇ ਵੀ ਲਾਉਂਦੇ ਸੀਗੇ ਹੁਣ ਮਤਲਬ ਕਈ ਵਾਰੀ ਇੱਦਾਂ ਦੀ ਸਕਿਨ ਵੀ ਆਉਂਦੀ ਹੈ ਤੁਹਾਨੂੰ ਟਾਈਮ ਲਾਉਣਾ ਪੈਂਦਾ ਕਿਉਂਕਿ ਹਾਂ ਕਲਾਇੰਟ ਤੁਹਾਨੂੰ ਪੈਸੇ ਦੇ ਰਿਹਾ ਕਿ ਉਹਨੇ ਸੋਹਣਾ ਲੱਗਣਾ ਜੇ ਤੁਸੀਂ ਆਪਣੇ ਐਕਸਪੀਰੀਅੰਸ ਤੋਂ ਕੰਮ ਕਰੋਗੇ ਐਕਸਪੀਰੀਅੰਸ ਇਜ਼ ਵੈਰੀ ਇੰਪੋਰਟੈਂਟ ਇਹ ਚੀਜ਼ ਨਾਲ ਨਾ ਮੈਂ ਸਹਿਮਤ ਹਾਂ ਮੈਂ ਵੈਸੇ ਅਮਿਤ ਨਾ ਕਹਿੰਦੇ ਬੰਦੇ ਦੀ ਮੂੰਹ 'ਤੇ ਤਾਰੀਫ ਕਰਨੀ ਨਹੀਂ ਚਾਹੀਦੀ ਪਰ ਚਲੋ ਮੈਂ ਤੁਹਾਡੀ ਤਾਰੀਫ ਕਰ ਦਿੰਦੀ ਹਾਂ ਮਤਲਬ ਮੈਨੂੰ ਵੀ ਨਾ ਕਈ ਨਾ ਮੇਰੇ ਵਰਗੇ ਕਲਾਇੰਟ ਹੁੰਦੇ ਆ ਜਿਨ੍ਹਾਂ ਕੋਲ ਬਹੁਤੇ ਪੇਸ਼ੈਂਸ ਨਹੀਂ ਹੁੰਦੇ ਮੈਨੂੰ ਕੋਈ ਕਵੇ ਨਾ 2-3-4 ਘੰਟੇ ਬੈਠ ਕੇ ਮੇਕਅਪ ਕਰਾ ਮੈਂ ਵਿੱਚ 5-5 ਮਿੰਟ ਘੁੰਮਣ ਜਾਂਦੀ ਹਾਂ ਮੈਨੂੰ ਸਾਹ ਆ ਲੈਂਦਾ ਮੈਂ ਦੇਖਿਆ ਫੈਸ਼ਨ ਸ਼ੋਅ 'ਚ ਤੁਹਾਨੂੰ ਸਾਹ ਲੈ ਲੈਂਦੋ ਮੈਂ ਇੰਨੀ ਦੇਰ ਨਹੀਂ ਲਗਾਤਾਰ ਬੈਠ ਸਕਦੀ ਹੈ ਨਾ ਪਰ ਇਹ ਤੁਹਾਡੀ ਤਾਰੀਫ ਹੈ ਕਿ ਤੁਸੀਂ ਬਹੁਤ ਜਲਦੀ ਬਹੁਤ ਫਾਸਟ ਔਰ ਇੱਕਦਮ ਨੀਟ ਐਂਡ ਕਲੀਨ ਮੇਕਅਪ ਕਰਕੇ ਨਾ ਸਾਰਿਆਂ ਦੇ ਸਾਹਮਣੇ ਰੱਖ ਦਿੰਦੇ ਹਾਂ ਮੈਨੂੰ ਯਾਦ ਹੈ ਕਿ ਕੋਈ ਬ੍ਰਾਈਡ ਤੁਹਾਡੇ ਤੋਂ ਰੈਡੀ ਹੋਏ ਉਹ ਮੇਰੇ ਨੋਨ ਵਿੱਚ ਵੀ ਸੀਗੇ ਉਹ ਕਹਿੰਦੇ ਬਸ ਅਮਿਤ ਨੇ ਤਾਂ ਮੈਨੂੰ ਇੱਦਾਂ ਹੀ ਕਿਹਾ ਅੱਖਾਂ ਬੰਦ ਕਰ ਕਹਿੰਦੇ ਮੈਂ ਅੱਖਾਂ ਬੰਦ ਕੀਤੀਆਂ ਟੀ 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 ਅੱਖਾਂ ਖੋਲੀਆਂ ਕਹਿੰਦੇ ਮੈਂ ਨਵੀਂ ਦੀ ਨਵੀਂ ਵਰੁਣ ਉਹੀ ਗੱਲ ਆ ਗਈ ਨਾ ਐਕਸਪੀਰੀਅੰਸ ਬਹੁਤ ਮੈਟਰ ਕਰਦਾ ਹੁਣ ਤੁਸੀਂ ਤੁਸੀਂ ਕੈਮਰੇ ਦੇ ਅੱਗੇ ਕਿੰਨਾ ਵਧੀਆ ਬੋਲ ਰਹੇ ਹੋ ਔਰ ਕਿਤੇ ਨਾ ਕਿਤੇ ਮੈਂ ਅੜ ਜਾਊਂਗਾ ਬੋਲਣ ਲੱਗੇ ਨਹੀਂ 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 ਤੁਸੀਂ ਨਹੀਂ ਅੜਦੇ ਤੇ ਐਕਸਪੀਰੀਅੰਸ ਬਹੁਤ ਮੈਟਰ ਕਰਦਾ ਜਦੋਂ ਵੀ ਮੈਂ ਹਰ ਇੱਕ ਬ੍ਰਾਈਡ ਨੂੰ ਇਹੀ ਸੁਜੈਸਟ ਕਰੂੰਗਾ ਕਿ ਜਦੋਂ ਵੀ ਤੁਸੀਂ ਆਪਣੇ ਲਈ ਰਾਈਟ ਮੇਕਅਪ ਆਰਟਿਸਟ ਚੂਜ਼ ਕਰਦੇ ਹੋ ਨਾ ਤੇ ਕਰਨਾ ਆ ਤੇ ਤੁਸੀਂ ਉਹਦੇ ਲਈ ਉਹਦੇ ਨਾਲ ਕਾਉਂਸਲਿੰਗ ਕਰੋ ਉਹਦੇ ਐਕਸਪੀਰੀਅੰਸ ਦੇਖੋ ਫਿਰ ਟਰਸਟ ਕਰੋ ਸੋਸ਼ਲ ਮੀਡੀਆ ਦੀ ਗੱਲ ਚੱਲੀ ਆ ਸੋਸ਼ਲ ਮੀਡੀਆ ਦੇ ਉੱਤੇ ਮੈਂ ਤੁਹਾਡੇ ਜਦੋਂ ਇੰਸਟਾਗ੍ਰਾਮ ਫੇਸਬੁੱਕ ਜਾਂ ਕੁਝ ਵੀ ਆ ਨਾ ਚੈੱਕ ਕਰਦੀ ਹਾਂ ਤੁਹਾਡੇ ਨੋਰਮਲ ਜਿਹੜੇ ਤੁਸੀਂ ਬ੍ਰਾਈਡਸ ਰੈਡੀ ਕੀਤੀਆਂ ਹੁੰਦੀਆਂ ਜ਼ਿਆਦਾਤਰ ਉਹਨਾਂ ਦਾ ਹੀ ਮੇਕਅਪ ਹੁੰਦਾ ਬਹੁਤ ਘੱਟ ਆ ਤੁਸੀਂ ਪ੍ਰੋਫੈਸ਼ਨਲ ਮਾਡਲਸ ਲੈ ਕੇ ਉਹਨਾਂ 'ਤੇ ਜਿੱਦਾਂ ਅੱਜ ਕੱਲ੍ਹ ਰਿਵਾਜ਼ ਚੱਲ ਪਿਆ ਨਾ ਕਲਾਇੰਟ ਭਾਵਾਂ ਘੱਟ ਹੋਣ ਪ੍ਰੋਫੈਸ਼ਨਲ ਮਾਡਲਸ ਦੀਆਂ ਫੋਟੋਜ਼ ਤੁਹਾਨੂੰ ਜ਼ਿਆਦਾ ਵੇਖਣ ਨੂੰ ਮਿਲਦੀਆਂ ਅਗਲਿਆਂ ਦੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਹੈ ਨਾ ਇਹ ਸੱਚਾਈ ਆ ਔਰ ਦੂਸਰਾ ਮਤਲਬ ਇੰਨਾ ਕਈ ਲੋਕ ਕਹਿ ਦਿੰਦੇ
ਅਮਿਤ ਯਾਰ ਉਦਾਂ ਨਹੀਂ ਚੀਜ਼ਾਂ ਪਾਉਂਦਾ ਸੋਸ਼ਲ ਮੀਡੀਆ ਤੇ, ਅਮਿਤ ਯਾਰ ਇਦਾਂ ਨਹੀਂ ਕਰਦਾ। ਆਈ ਐਗਰੀ, ਕਿਉਂਕਿ ਮੇਰੇ ਜਿੰਨੇ ਵੀ ਕਲੋਜ਼ ਕਲਾਇੰਟਸ ਨੇ ਮੈਨੂੰ ਬਹੁਤ ਬੋਲਦੇ ਆ ਕਿ ਤੁਸੀਂ ਆਪਣੀਆਂ ਵੀਡੀਓਜ਼ ਵੀ ਪਾਇਆ ਕਰੋ, ਤੁਸੀਂ ਇੱਦਾਂ ਕਰਿਆ ਕਰੋ, ਤੁਸੀਂ ਪ੍ਰਮੋਟ ਨਹੀਂ ਕਰਦੇ ਕਿਸੇ ਬ੍ਰਾਂਡ ਨੂੰ। ਔਰ ਦੇਖੋ ਵਰੁਣ, ਮੈਂ ਬਹੁਤ ਕਲੀਅਰ ਕੱਟ ਇਨਸਾਨ ਹਾਂ, ਮੈਨੂੰ ਲੱਗਦਾ ਹੈ ਕਿ ਜੋ ਚੀਜ਼ ਕਲਾਇੰਟ ਮੈਨੂੰ ਪਿਆਰ ਕਰਦੇ ਨੇ, ਆਈ ਰਿਸਪੈਕਟ ਦੈਟ, ਅਤੇ ਇਸ ਚੀਜ਼ ਨੂੰ ਵੀ ਮੈਂ ਮੰਨਦਾ ਕਿ ਲੋਕ ਮੈਨੂੰ ਫੋਲੋ ਕਰਦੇ ਮੇਰਾ ਕੰਮ ਦੇਖਣ ਲਈ, ਅਤੇ ਮੈਂ ਉਹਨਾਂ ਨੂੰ ਆਪਣਾ ਕੰਮ ਪ੍ਰਮੋਟ ਕਰਦਾ, ਮੈਂ ਆਪਣਾ ਕੰਮ ਨੂੰ ਪ੍ਰਮੋਟ ਕਰਾਂ, ਨਾ ਕਿ ਮੈਂ ਕਿਤੇ ਘੁੰਮਣ ਜਾ ਰਿਹਾ, ਮੈਂ ਕੁਛ ਖਾ ਰਿਹਾ, ਮੈਂ ਉਹਦੀਆਂ ਸਟੋਰੀਆਂ ਪੋਸਟ ਕਰੀ ਜਾਵਾਂ ਜਾਂ ਡਾਂਸ ਕਰ ਕਰਕੇ। ਲੋਕ ਮਤਲਬ 20 ਸਾਲ ਦੇ ਵਿੱਚ ਬ੍ਰਾਈਡਸ ਇੱਦਾਂ ਦੀ ਸਿਚੁਏਸ਼ਨ ਹੈ ਕਿ ਬ੍ਰਾਈਡਸ ਮੈਨੂੰ ਬਹੁਤ ਰਿਸਪੈਕਟ ਦਿੰਦੀਆਂ, ਅਤੇ ਉਹਨਾਂ ਦੇ ਸਾਹਮਣੇ ਜੇ ਕੋਈ ਕਵੇ ਜੀ ਤੁਹਾਡੇ ਮੇਕਅਪ ਆਰਟਿਸਟ ਦੀ ਡਾਂਸ ਦੀ ਵੀਡੀਓ ਆਈ ਹੈ, ਤਾਂ ਉਹ ਚੀਜ਼ ਮੈਂ ਕਰ ਨਹੀਂ ਸਕਦਾ। ਸੋ ਮੈਨੂੰ ਲੱਗਦਾ ਕਿ ਤੁਸੀਂ ਆਪਣੇ ਕੰਮ ਨਾਲ ਲੋਕਾਂ ਨਾਲ ਜੁੜੋ। ਮੈਂ ਇਦਾਂ ਦੀਆਂ ਚੀਜ਼ਾਂ ਨਹੀਂ ਕਰ ਸਕਦਾ ਕਿ ਸੋਸ਼ਲ ਮੀਡੀਆ ਤੇ ਨਾ। ਵੈਸੇ ਮੇਰਾ ਕਦੇ ਕਦੇ ਦਿਲ ਕਰਦਾ ਹੁੰਦਾ ਮੈਂ ਅਮਿਤ ਹੋਣਾ ਨੂੰ ਕਹਾਂ ਕਿ ਅਮਿਤ ਤੁਸੀਂ ਵੀ ਹਨਾ ਇਦਾਂ ਕਰਿਆ ਕਰੋ, ਜਿੱਦਾਂ ਬਾਹਰ ਲੋਕੇਸ਼ਨਸ ਤੇ ਜਾ ਕੇ ਪ੍ਰੋਫੈਸ਼ਨਲ ਮਾਡਲਸ ਦਾ ਫੋਟੋ ਸ਼ੂਟ ਕਰਿਆ ਕਰੋ। ਪਰ ਅਮਿਤ ਕੋਲ ਉਦਾਂ ਹੀ ਇੰਨੇ ਪ੍ਰੋਫੈਸ਼ਨਲ ਬੰਦੇ ਆ ਜਾਂਦੇ, ਅਮਿਤ ਨੂੰ ਜ਼ੋਰ ਹੀ ਨਹੀਂ ਲਾਉਣਾ ਪੈਂਦਾ। ਬਰੂਨ ਗੱਲ ਹੈ ਸੈਲੀਬ੍ਰਿਟੀਜ਼ ਦੀ ਨਾ, ਸੈਲੀਬ੍ਰਿਟੀਜ਼ ਨਾਲ ਕੰਮ ਕਰਦੇ ਹਾਂ, ਅਸੀਂ ਪ੍ਰਮੋਟ ਕਰਦੇ ਹਾਂ, ਬਟ ਮੇਰੇ ਲਈ ਮੇਰੀ ਸੈਲੀਬ੍ਰਿਟੀਜ਼ ਮੇਰੇ ਕਲਾਇੰਟ ਨੇ, ਉਹਨਾਂ ਤੋਂ ਵੱਧ ਮੇਰੇ ਲਈ ਕੁਛ ਨਹੀਂ ਹੈ। ਜੇ ਅੱਜ ਵੀ ਮੈਨੂੰ ਕੋਈ ਬਹੁਤ ਵੱਡੀ ਸੈਲੀਬ੍ਰਿਟੀ ਦਾ ਆਫਰ ਆਉਂਦਾ ਨਾ ਕੰਮ ਕਰਨ ਲਈ, ਪਹਿਲੇ ਮੈਂ ਦੇਖਦਾ ਜੇ ਮੇਰੇ ਕੋਲ ਬ੍ਰਾਈਡ ਹੈ ਤਾਂ ਮੈਂ ਮਨਾ ਕਰ ਦਿੰਦਾ, ਕਿਉਂਕਿ ਮੇਰੇ ਲਈ ਮੇਰੀ ਕਲਾਇੰਟਸ ਹੀ ਸੈਲੀਬ੍ਰਿਟੀਜ਼ ਨੇ। ਵਾਓ, ਵੈਰੀ ਨਾਈਸ, ਕਿਉਂਕਿ ਅੱਜ ਦੇ ਟਾਈਮ 'ਚ ਮੈਂ ਜੋ ਵੀ ਹਾਂ ਉਹ ਮੇਰੇ ਕਲਾਇੰਟਸ ਕਰਕੇ, ਸੋ ਉਹਨਾਂ ਨੂੰ ਕਦੀ ਇਗਨੋਰ ਨਹੀਂ ਕਰ ਸਕਦਾ ਮੈਂ। ਅੱਛਾ, ਤੁਸੀਂ ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ, ਕਲਾਇੰਟ ਸਾਰਾ ਕੁਝ ਤੁਹਾਡਾ ਨੇ, ਤੁਸੀਂ ਇੰਨੀ ਮਿਹਨਤ ਕੀਤੀ ਹੈ, ਇੰਨਾ ਮੇਕਅਪ 'ਤੇ ਪੈਸਾ ਖਰਚਿਆ ਆ, ਇੰਨੀ ਸਾਰੀ ਮਿਹਨਤ ਮੁਸ਼ਕਤ ਹੈ ਨਾ, ਔਰ ਤੁਸੀਂ ਆਪਣੇ ਮਤਲਬ ਆਫਿਸ ਦੇ ਵਿੱਚੋਂ ਜਿੱਥੇ ਤੁਹਾਡਾ ਸਲੂਨ ਹੈ, ਕੋਈ ਬ੍ਰਾਈਡ ਆਉਂਦੀ ਹੈ ਔਰ ਤੁਹਾਨੂੰ ਕਹਿੰਦੀ ਹੈ, ਤੁਸੀਂ ਕਹਿੰਦੇ ਹੋ ਕਿ ਆਪਣਾ ਐਕਸਪੀਰੀਅੰਸ ਪੂਰਾ ਉਹਨਾਂ ਨੂੰ ਦਿਖਾਉਂਦੇ ਹੋ, ਮੈਂ ਇੰਨਾ ਟਾਈਮ ਹੋ ਗਿਆ, ਮੈਂ ਇੰਨਾ ਕੁਛ ਕੀਤਾ, ਆਹ ਕੁਛ ਕੀਤਾ, ਫਿਰ ਉਹ ਕਿਤੇ ਕਹਿੰਦੇ ਨੇ ਥੋੜ੍ਹੇ ਸਸਤੇ ਕਰ ਲਓ, ਤਾਂ ਇੰਨੇ ਮਹਿੰਗੇ ਮੇਕਅਪ, ਮੇਕਅਪ ਇੰਨੇ ਐਕਸਪੈਂਸਿਵ ਕਿਉਂ ਆ? ਵਰੁਣ, ਮੇਕਅਪ ਐਕਸਪੈਂਸਿਵ ਤਾਂ ਹੈ, ਐਕਚੁਲੀ ਮੇਕਅਪ ਲਾਈਨ ਨਾ ਇੱਕ ਲਗਜ਼ਰੀ ਪ੍ਰੋਫੈਸ਼ਨ ਆ ਗਿਆ ਹੁਣ, ਮੇਕਅਪ ਦੇ ਪ੍ਰੋਡਕਟਸ ਹੀ ਇੰਨੇ ਐਕਸਪੈਂਸਿਵ ਹੈ, ਤੁਸੀਂ ਇਮੈਜਿਨ ਨਹੀਂ ਕਰ ਸਕਦੇ। ਮੈਂ ਛੋਟਾ ਜਿਹਾ ਐਕਸਪੀਰੀਅੰਸ ਦੱਸਦਾ, ਆਪਣੀ ਮੰਮਾ ਨਾਲ ਅਸੀਂ ਦੁਬਈ 'ਚ ਸੀਗੇ, ਅਤੇ ਮੈਂ ਲਿਪਸਟਿਕਸ ਖਰੀਦ ਰਿਹਾ ਸੀ, ਅਤੇ ਸਿਰਫ ਲਿਪਸਟਿਕ ਦਾ ਬਿੱਲ ਬਹੁਤ ਬਣ ਗਿਆ, ਅਤੇ ਮੇਰੀ ਮੰਮੀ ਕਹਿੰਦੇ ਸੋਨੇ ਦੀਆਂ ਲਿਪਸਟਿਕ ਲਿੱਤੀਆਂ। ਸੋ ਜੋ ਮੇਰੀ ਮਦਰ ਹੀ ਇੱਦਾਂ ਕਹਿ ਰਹੇ ਨੇ, ਅਤੇ ਓਬਵੀਅਸਲੀ ਕਲਾਇੰਟਸ ਨੂੰ ਵੀ ਲੱਗਦਾ ਥੋੜ੍ਹਾ, ਬਟ ਅਗਰ ਤੁਸੀਂ ਅੱਛੀ ਕੁਆਲਿਟੀ ਚਾਹੁੰਦੇ ਹੋ ਤਾਂ ਅੱਛੇ ਪ੍ਰੋਡਕਟ ਲਗਾਉਣੇ ਹੀ ਪੈਣਗੇ, ਉਹ ਤਾਂ ਕਰਕੇ ਥੋੜ੍ਹਾ ਐਕਸਪੈਂਸਿਵ ਹੋ ਜਾਂਦਾ। ਠੀਕ ਹੈ, ਹੁਣ ਜਿੱਦਾਂ ਪਾਰਟੀ ਮੇਕਅਪ ਵੱਖਰੇ ਹੈ, ਬ੍ਰਾਈਡਲ ਮੇਕਅਪ ਵੱਖਰੇ ਹੈ, ਜਿੱਦਾਂ ਸਟਾਰਟਿੰਗ 'ਚ ਵੀ ਤੁਸੀਂ ਗੱਲ ਕੀਤੀ ਉਹ ਮੇਕਅਪ ਵੱਖਰੇ ਹੈ, ਉਹ ਮੇਕਅਪ ਵੱਖਰੇ ਹੈ, ਹੁਣ ਸਾਡੇ ਵਰਗੇ ਭੁੰਦੂਕੀ ਜਾਣਨ ਜੀ ਹਨਾ, ਇਹ ਸਾਰੇ ਮੇਕਅਪ ਦੇ ਵਿੱਚ ਆਪਾਂ ਡਿਫਰੈਂਸ ਕਿੱਦਾਂ ਕ੍ਰੀਏਟ ਕਰਦੇ ਹਾਂ? ਜਿੰਨਾ ਕੁ ਮੈਨੂੰ ਪਤਾ ਆ, ਬ੍ਰਾਈਡਲ ਦੇ ਥੋੜ੍ਹਾ ਜ਼ਿਆਦਾ ਡਾਰਕ ਮੇਕਅਪ ਕੀਤਾ ਹੁੰਦਾ ਆ, ਪਾਰਟੀ ਵਾਲਿਆਂ ਦੇ ਥੋੜ੍ਹਾ ਹਲਕਾ ਹਲਕਾ ਕੀਤਾ ਹੁੰਦਾ ਹਨਾ, ਇੰਨਾ ਕੁ ਸਾਨੂੰ ਨੋਰਮਲ ਲੋਕਾਂ ਨੂੰ ਪਤਾ, ਪਰ ਇਹਨਾਂ ਦੇ ਵਿੱਚ ਡਿਫਰੈਂਸ ਹੋਣਾ ਕਿਉਂ ਜ਼ਰੂਰੀ ਹੈ? ਡਿਫਰੈਂਸ ਹੋਣਾ, ਵਰੁਣ ਤੁਸੀਂ ਇਹ ਸਵਾਲ ਇੰਨਾ ਵਧੀਆ ਪੁੱਛਿਆ ਨਾ, ਕਿਉਂਕਿ ਬਹੁਤ ਲੋਕਾਂ ਨੂੰ ਨਾ ਇੱਦਾਂ ਲੱਗਦਾ ਕਿ ਪਾਰਟੀ ਮੇਕਅਪ ਹੀ ਅਸੀਂ ਬ੍ਰਾਈਡਲ ਮੇਕਅਪ 'ਚ ਕਰਾ ਸਕਦੇ ਹਾਂ, ਵਿਚ ਇਜ਼ ਟੋਟਲੀ ਰੋਂਗ, ਕਿਉਂਕਿ ਇਹ ਨਹੀਂ ਹੈ ਕਿ ਪਾਰਟੀ ਮੇਕਅਪ ਲਾਈਟ ਹੁੰਦੇ ਅਤੇ ਬ੍ਰਾਈਡਲ ਮੇਕਅਪ ਹੈਵੀ ਹੁੰਦੇ ਆ। ਬ੍ਰਾਈਡਲ ਮੇਕਅਪ ਅੱਜ ਦੇ ਟਾਈਮ 'ਚ ਬਹੁਤ ਸੈਟਲ ਨੇ, ਉਹਨਾਂ 'ਚ ਡਿਫਰੈਂਸ ਕੀ ਹੁੰਦਾ ਕਿ ਇੱਕ ਬ੍ਰਾਈਡ ਨੇ ਪੂਰੇ ਫੰਕਸ਼ਨ 'ਚ ਕੈਮਰਾ ਫੇਸ ਕਰਨਾ, ਉਹ ਨਰਵਸ ਵੀ ਹੁੰਦੀ ਹੈ, ਉਹਦਾ ਆਊਟਫਿਟ ਵੀ ਹੈਵੀ ਹੈ, ਔਰ ਉਹਦੇ ਉੱਪਰ ਇੱਕ ਲਾਈਟ ਵੀ ਰਹਿੰਦੀ ਹੈ ਕੈਮਰੇ ਦੀ, ਕਿ ਉਹਨਾਂ ਨੂੰ ਇਹ ਨਹੀਂ ਹੈ ਕਿ ਤੁਸੀਂ ਬਾਥਰੂਮ 'ਚ ਜਾ ਕੇ ਟੱਚਅਪ ਕਰ ਸਕਦੇ ਹੋ, ਜਾਂ ਸਾਈਡ 'ਤੇ ਜਾ ਕੇ ਜੇ ਤੁਹਾਨੂੰ ਸਵੈਟਿੰਗ ਆ ਰਹੀ ਹੈ ਤੁਸੀਂ ਡੈਪ ਕਰ ਸਕਦੇ ਹੋ। ਪਾਰਟੀ ਮੇਕਅਪ ਨੇ ਕੀ ਕਰਨਾ, ਪਾਰਟੀ ਮੇਕਅਪ ਜਿਹਨੇ ਕਰਾਇਆ ਉਹਨੇ ਸਟੇਜ 'ਤੇ ਬ੍ਰਾਈਡ ਨਾਲ 2-3 ਪਿਕਚਰਸ ਖਿੱਚੀਆਂ, ਉਹ ਨੀਚੇ ਆ ਗਈ, ਜੋ ਉਹਨੂੰ ਸਵੈਟਿੰਗ ਵੀ ਹੋ ਰਹੀ ਹੈ ਤਾਂ ਉਹ ਟੱਚਅਪ ਕਰ ਸਕਦੀ ਹੈ, ਬ੍ਰਾਈਡਲ ਟੱਚਅਪ ਨਹੀਂ ਕਰ ਸਕਦੀ ਸਟੇਜ 'ਤੇ। ਸੋ ਇਸ ਲਈ ਜਿਹੜੇ ਬ੍ਰਾਈਡਲ ਮੇਕਅਪ ਦੇ ਪ੍ਰੋਡਕਟਸ ਹੁੰਦੇ ਨੇ ਉਹ ਡਿਫਰੈਂਟ ਹੁੰਦੇ ਨੇ, ਔਰ ਜਿਹੜੇ ਪਾਰਟੀ ਮੇਕਅਪ ਦੇ ਪ੍ਰੋਡਕਟਸ ਹੁੰਦੇ ਉਹ ਟੋਟਲੀ ਡਿਫਰੈਂਟ ਹੁੰਦੇ ਨੇ। ਓਕੇ, ਇਹਨਾਂ ਸਭ ਚੀਜ਼ਾਂ ਨੂੰ ਮਤਲਬ ਤੁਹਾਨੂੰ ਉਦਾਂ ਦੇ ਪ੍ਰੋਡਕਟ ਲੈਣੇ ਪੈਂਦੇ ਆ ਜਿੱਦਾਂ ਦਾ ਤੁਸੀਂ ਪਰਸਨ ਰੈਡੀ ਕਰਨਾ, ਫਿਰ ਜਾ ਕੇ ਉਹ ਨਿਖਰ ਕੇ ਤੁਹਾਡੇ ਸਾਹਮਣੇ ਆਉਂਦਾ ਹੈ ਨਾ। ਫਿਰ ਜਦੋਂ ਅਸੀਂ ਮੇਕਅਪ ਦੀ ਗੱਲ ਕਰਦੇ ਨਾ, ਸਾਡੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਆ, ਇੱਕ ਤਾਂ ਉਹ ਲੋਕ ਹੋ ਗਏ ਜਿਨ੍ਹਾਂ ਨੇ ਕਦੇ ਕਦੇ ਮੇਕਅਪ ਕਰਨਾ ਜੀ, ਕੋਈ ਫੰਕਸ਼ਨ ਆ ਗਿਆ, ਕੁਝ ਹੋ ਗਿਆ, ਇੱਕ ਉਹ ਲੋਕ ਹੋ ਗਏ ਜਿਨ੍ਹਾਂ ਦੀ ਮਤਲਬ ਫੀਲਡ ਹੀ ਇੱਦਾਂ ਦੀ ਆ, ਉਹਨਾਂ ਨੂੰ ਮੇਕਅਪ ਕਰਨਾ ਹੀ ਪੈਂਦਾ। ਹੁਣ ਤੁਸੀਂ ਦੇਖੋ ਜਿਹੜੇ ਲੋਕ ਮੇਕਅਪ ਬ੍ਰਾਂਡਸ ਨੂੰ ਵੀ ਪ੍ਰਮੋਟ ਕਰਦੇ, ਉਹਨਾਂ ਦੇ ਕਾਊਂਟਰਸ 'ਤੇ ਹੁੰਦੇ, ਉਹਨਾਂ ਦੇ ਵੀ ਰੋਜ਼ ਮੇਕਅਪ ਕੀਤਾ ਹੁੰਦਾ, ਸਾਡੇ ਟੀ ਵੀ ਵਾਲਿਆਂ ਨੂੰ ਵੀ ਰੋਜ਼ ਮੇਕਅਪ ਕਰਨਾ ਪੈਂਦਾ ਹੈ ਨਾ। ਸੋ ਬਹੁਤ ਸਾਰੀਆਂ ਫੀਲਡਸ ਦਾ ਜਿਨ੍ਹਾਂ ਨੂੰ ਡੇਲੀ ਮੇਕਅਪ ਕਰਨਾ ਪੈਂਦਾ, ਉਹ ਤਾਂ ਰੋਜ਼ ਇੰਨੇ ਐਕਸਪੈਂਸਿਵ ਮੇਕਅਪ ਨਹੀਂ ਖਰੀਦ ਸਕਦੇ, ਉਹ ਕਿਹੋ ਜਿਹੇ ਫਿਰ ਪ੍ਰੋਡਕਟ ਖਰੀਦਣ? ਵਰੁਣ, ਇੱਕ ਚੀਜ਼ ਮੈਂ ਦੱਸਦਾ, ਆਮ ਮੇਕਅਪ ਆਰਟਿਸਟ, ਬਟ ਜਿਹੜੀ ਤੁਹਾਡੀ ਸਕਿਨ ਹੈ ਨਾ, ਉਹ ਮੇਕਅਪ 'ਤੇ ਡਿਪੈਂਡ ਨਹੀਂ ਹੋਣੀ ਚਾਹੀਦੀ। ਤੁਸੀਂ ਡਾਇਟ ਹੈਲਦੀ ਲਓ, ਕਈ ਲੋਕ ਇੱਦਾਂ ਦੇ ਵੀ ਹੁੰਦੇ ਆ, ਮਤਲਬ ਮੈਂ ਵੀ ਉਹਨਾਂ 'ਚ ਗਿਣਦਾ ਆਪਣੇ ਆਪ ਨੂੰ, ਕਿ ਪੂਰਾ ਦਿਨ ਟਾਈਮ ਨਹੀਂ ਹੁੰਦਾ
अपनी डाइट च कुछ चीज़ां इदां दी ऐड कर सकते हो जिहदे नाल तुहाडी स्किन इंटरनली हैल्दी रहे। फिर तुसीं बेसिक प्रोडक्ट भी यूज़ कर सकते हो, कुछ सनस्क्रीन इदां दे हुंदे जिहदे च फाउंडेशन ऐड हुंदी है, तुसीं उह यूज़ कर सकते हो, वीवी क्रीम यूज़ कर सकते हो। ज़रूरी नहीं है तुसीं लग्जरी ब्रांड रोज़ यूज़ करो। तो मैं अपने क्लाइंट्स नूं भी हमेशा यही एडवाइस करदा कि जदों भी तुसीं रैगूलर मेकअप करदे हो ना, डोंट पुट लॉट ऑफ फाउंडेशन। तुसीं अगर तुहाडी स्किन ऑयली है, तुसीं ड्राई कॉम्पैक्ट लगा सकते हो। मिनरल कॉम्पैक्ट मार्केट च बहुत आते हैं जिद फाउंडेशन मिक्स होंगे, तुसीं वह यूज़ कर सकते हो कि तुहानू फाउंडेशन और कॉम्पैक्ट अलग अलग तो ना खरीदना पैन। और जो तुहाडी स्किन ड्राई है तो तुसीं नॉर्मली मॉइस्चराइजर लगाओ और बीबी क्रीम लगाओ। Okay, या कुछ सनस्क्रीन इदा दिया जिहदे च फाउंडेशन दा कलर मिक्स हुंदा है, तुसीं ओह लगा सकदे हो। कि रोज़ फाउंडेशन लगाउण दा नहीं तो जरूरत नहीं है तुहानूं। मतलब मैं देखिया कई लोग रोज़ फाउंडेशन लाउंदे, नहीं ओहदी लोड़ नहीं है तुहानूं रोज़ फाउंडेशन लगाउण दी। जे तुसीं बहुत अच्छा, कईआं दा टेस्ट भी इदा दा हुंदा वरुण, कईआं नूं बहुत पसंद है हैवी मेकअप करना, तो वह तो लगाते ही लगाते हैं। मैं कई लोग इदा दे भी देखदा कि बिना मेकअप तो रह ही नहीं सकते। बिना मेकअप तो जो होंगे सूँ इदा लगता वो अपसेट ने या बीमार ने। तो डिपेंड करता है क्लाइंट अपनी टेस्ट के उपर भी कि तुहानू किदा दी लुक पसंद है। इना मैं भी चीज़ नू देखती हुन्नी आ कि कई बंदे जड़े इदा दे जो उन्होंने मेकअप तो बिना देखो इदा लगता हाई आ की हो गया। सो बंदे नू ओना मेकअप करना चाहिए अपने चेहरे के उत्ते कि कोई तुहानू बिना मेकअप दे बिना फिल्टर दे देखे तो तुहानू देख के डरे ना। बिल्कुल बिल्कुल, आई एग्री। तो फिर तुसीं अपने क्लाइंट्स के उत्ते जो मेकअप करते हैं है ना, ਤੁਸੀਂ ਉਹਨਾਂ ਦਾ ਫੋਟੋਸ਼ੂਟ ਵੀ ਕਰਦੇ ਆ ਜਾਂ ਉਹ ਆਪਣੀਆਂ ਵੈਡਿੰਗਸ ਦੀਆਂ ਫੋਟੋਜ਼ ਵੀ ਭੇਜਦੇ ਆ, ਫੀਡਬੈਕ ਵੀ ਆਉਂਦੇ ਆ ਵੱਖਰੇ ਵੱਖਰੇ ਤਰੀਕੇ ਦੇ, ਪਰ ਤੁਸੀਂ ਫੋਰਨ ਦੇ ਵਿੱਚ ਜਾ ਕੇ ਵੀ ਮੇਕਅਪ ਕਰਦੇ ਹੋ, ਬਾਹਰਲੀਆਂ ਕੰਟਰੀਜ਼ 'ਚ ਜਾ ਕੇ, ਦੂਸਰੇ ਕੰਟਰੀਜ਼ ਦੇ ਇੰਡੀਆ ਆ ਕੇ, ਖਾਸ ਤੌਰ 'ਤੇ ਪੰਜਾਬੀ ਤਾਂ ਤੁਹਾਨੂੰ ਪਤਾ NRI ਬੈਲਟ ਆ ਜਦੋਂ ਪੰਜਾਬ ਆ ਕੇ ਤੁਹਾਡੇ ਤੋਂ ਮੇਕਅਪ ਕਰਾਉਂਦੇ ਆ, ਇੱਕ ਹੈਗੇ ਆਪਣੇ ਪੰਜਾਬ ਦੇ ਹੀ ਕਲਾਇੰਟ, ਇਹਨਾਂ ਸਾਰਿਆਂ 'ਚ ਡਿਫਰੈਂਸ ਕੀ ਹੈ ਅੱਜ ਤੱਕ ਦਾ? ਜਿਹੜੇ ਓਵਰਸੀਜ਼ ਕਲਾਇੰਟਸ ਨੇ ਜਾਂ ਫੋਰਨਰਸ ਕਲਾਇੰਟਸ ਨੇ, ਉਹਨਾਂ ਦਾ ਟੇਸਟ ਬਹੁਤ ਸੈਟਲ ਹੈ। ਇੱਕ ਤਾਂ ਉੱਥੇ ਸਰਦੀ ਹੁੰਦੀ ਹੈ, ਸਰਦੀ ਦੇ ਵਿੱਚ ਮੇਕਅਪ ਡਿਪੈਂਡ ਕਰਦਾ ਕਿ ਉਹ ਕਲਾਇੰਟ ਦਾ ਟੇਸਟ ਕਿੱਦਾਂ ਦਾ ਹੈ। ਮੈਨੂੰ ਅੱਜ ਵੀ ਯਾਦ ਹੈ ਅਸੀਂ ਇੱਕ ਰਸ਼ੀਅਨ ਬ੍ਰਾਈਡ ਤਿਆਰ ਕੀਤੀ ਸੀ, ਮਤਲਬ ਅਸੀਂ ਨਿਊਡ ਲੁੱਕ ਰੱਖਿਆ ਸੀ ਮੇਕਅਪ 'ਚ, ਉਹ ਵੀ ਥੋੜ੍ਹਾ ਵਿਜ਼ੀਬਲ ਲੱਗ ਰਿਹਾ ਸੀ ਮੈਨੂੰ ਕਿਉਂਕਿ ਉਹਨਾਂ ਦਾ ਸਕਿਨ ਇੰਨਾ ਫੇਅਰ ਹੁੰਦਾ, ਤੁਹਾਨੂੰ ਬਹੁਤ ਨਿਊਟਰਲ ਕਲਰ ਰੱਖਣੇ ਪੈਂਦੇ ਆ। ਔਰ ਸਕਿਨ ਦੇ ਉੱਤੇ ਬਹੁਤ ਡਿਪੈਂਡ ਕਰਦਾ ਹੈ ਵਰੁਣ, ਜੇ ਸਕਿਨ ਤੁਹਾਡੀ ਬ੍ਰਿਟਿਸ਼ ਹੈ ਤਾਂ ਤੁਹਾਨੂੰ ਉਸ ਹਿਸਾਬ ਦੇ ਕਲਰਸ ਚੂਜ਼ ਕਰਨੇ ਪੈਂਦੇ ਕਿ ਜਿਹੜੀ ਉਹਦੀ ਪਰਸਨੈਲਿਟੀ ਹੈ ਬ੍ਰਾਈਟ ਦੀ ਉਹ ਖਤਮ ਨਾ ਹੋਵੇ। ਹਰ ਇੱਕ ਬੰਦਾ ਆਪਣੀ ਇੱਕ ਪਰਸਨੈਲਿਟੀ ਕੈਰੀ ਕਰਦਾ, ਕੁਛ ਲੋਕ ਬਹੁਤ ਕਿਊਟ ਲੱਗਦੇ ਨੇ, ਕੁਛ ਲੋਕ ਬਹੁਤ ਸ਼ਾਰਪ ਫੀਚਰਸ ਹੁੰਦੇ ਨੇ, ਅਤੇ ਤੁਹਾਨੂੰ ਉਸ ਹਿਸਾਬ ਨਾਲ ਕਲਰ ਚੂਜ਼ ਕਰਨੇ ਪੈਂਦੇ ਨੇ। ਅਤੇ ਫੋਰਨ ਦੀ ਜਿਹੜੀਆਂ ਬ੍ਰਾਈਡਸ ਹੁੰਦੀਆਂ ਨੇ, ਅਸੀਂ ਜ਼ਿਆਦਾਤਰ ਉਹਨਾਂ ਨੂੰ ਬਹੁਤ ਸੈਟਲ ਰੱਖਦੇ ਹਾਂ ਕਿ ਉੱਥੇ ਇੰਨਾ ਟ੍ਰੈਂਡ ਲਾਊਡ ਨਹੀਂ ਹੈ। ਸਾਡੇ ਪੰਜਾਬ ਸਾਈਡ 'ਚ ਥੋੜ੍ਹਾ ਲਾਊਡ ਮੇਕਅਪ ਚੱਲਦਾ, ਅਤੇ ਉੱਧਰ ਵਾਲੀ ਸਾਈਡ 'ਚ ਲੋਕ ਸਿਰਫ ਫੀਚਰਸ 'ਤੇ ਕੰਮ ਕਰਦੇ ਨੇ, ਦੇ ਡੋਂਟ ਬਿਲੀਵ ਇਨ ਲੋਟ ਆਫ ਕਲਰ ਔਨ ਯੂਰ ਆਈਜ਼, ਲੋਟ ਆਫ ਕਲਰ ਔਨ ਯੂਰ ਚੀਕਸ। ਬਟ ਇੱਥੇ ਕਈ ਕਲਾਇੰਟਸ ਦੇ ਖੁਦ ਦੀ ਡਿਮਾਂਡ ਹੁੰਦੀ ਹੈ ਜੇ ਮੇਰਾ ਆਊਟਫਿਟ 'ਚ ਬਲੂ ਹੈ ਤਾਂ ਮੇਰੇ ਆਈਜ਼ 'ਚ ਬਲੂ ਹੋਣਾ ਚਾਹੀਦਾ ਕਿਤੇ ਨਾ ਕਿਤੇ। ਉਹ ਗੱਲ ਆਈ ਸੀ ਨਾ ਮੈਗਨ ਮਾਰਕਲ ਦੀ ਜਦੋਂ ਮੈਰਿਜ ਹੋਈ, ਉਹ ਵਾਈਟ ਗਾਊਨ ਦੇ ਵਿੱਚ ਆਏ ਬਰਮਿੰਗਮ ਪੈਲਸ ਦੇ ਜਿਹੜੇ ਸਭ ਤੋਂ ਛੋਟੇ ਕੁਈਨ ਨੇ, ਔਰ ਉਹ ਵਾਈਟ ਗਾਊਨ ਦੇ ਵਿੱਚ ਆਏ, ਸਾਰੇ ਲੋਕ ਹੈਰਾਨ ਰਹਿ ਗਏ, ਨੋ ਮੇਕਅਪ ਜਸਟ ਲਾਈਟ, ਈਵਨ ਉਹਨਾਂ ਦੇ ਕੁਝ ਡਾਰਕ ਸਪੋਟਸ ਵੀ ਨਜ਼ਰ ਆ ਰਹੇ ਸੀ ਹੈ ਨਾ। ਔਰ ਉਹ ਬਾਅਦ ਵਿੱਚ ਕਾਫੀ ਜ਼ਿਆਦਾ ਟ੍ਰੋਲ ਵੀ ਹੋਏ, ਜੋ ਇੰਡੀਅਨ ਬ੍ਰਾਈਡ ਹੁੰਦੀ ਸੀ ਕਿੰਨਾ ਜ਼ਿਆਦਾ ਮੇਕਅਪ ਆਪਾਂ ਉਹਨਾਂ ਦੇ ਕੀਤਾ ਹੋਣਾ ਸੀ। ਸੋ ਨਿਊਡ ਮੇਕਅਪ ਲੁੱਕਸ ਜਿਹੜੀਆਂ, ਹਾਲਾਂਕਿ ਚਲੋ ਮੈਨੂੰ ਤਾਂ ਆਪ ਇੱਦਾਂ ਲੱਗਦਾ ਜਿੱਦਾਂ ਤੁਸੀਂ ਕਿਹਾ ਕਿ ਕਿਤੇ ਲਿਖਿਆ ਥੋੜ੍ਹੀ ਆ ਕਿ ਬ੍ਰਾਈਡਲ ਥੱਪਿਓ ਹੀ ਹੋਣੀ ਚਾਹੀਦੀ ਆ ਹੈ ਨਾ, ਲਾਈਟ ਕਿਊਟ ਐਂਡ ਸਵੀਟ। ਹੁਣ ਤੁਸੀਂ ਦੇਖਿਓ, ਮੈਂ ਕਦੇ ਕਦੇ ਮੈਂ ਨੋਟ ਕਰਦੀ ਹੁੰਦੀ ਹਾਂ, ਮੇਕਅਪ ਆਰਟਿਸਟ ਨੇ ਮੂੰਹ 'ਤੇ ਧੌਣ ਇੰਨੀ ਚਿੱਟੀ ਕੀਤੀ ਹੁੰਦੀ ਨਾ, ਲੈ ਰੱਬ ਦਾ ਨਾਂ, ਅਤੇ ਮਹਿੰਦੀ ਕਾਰਨ ਹੱਥ ਸਾਰੇ ਕਾਲੇ ਹੁੰਦੇ ਆ। ਬਿਲਕੁਲ ਬਿਲਕੁਲ, ਕੀ ਕਹੋਗੇ? ਮੈਂ ਐਕਚੁਲੀ ਅੱਜ ਦੇ ਟਾਈਮ 'ਚ ਵੀ ਨਾ, ਕਈ ਕਲਾਇੰਟਸ ਇੱਦਾਂ ਦੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਗੋਰਾ ਲੱਗਣਾ ਹੀ ਚਾਹੀਦਾ। ਕਈ ਲੋਕਾਂ ਨੂੰ ਲੱਗਦਾ ਹੈ ਕਿ ਗੋਰਾ ਲੱਗਣਾ ਇਟ ਮੀਨਸ ਆਈ ਲੁੱਕ ਬਿਊਟੀਫੁਲ, ਬਟ ਪਰਸਨਲੀ ਮੈਂ ਆਪਣੇ ਐਕਸਪੀਰੀਅੰਸ ਨਾਲ ਤੁਹਾਨੂੰ ਦੱਸਾਂ ਤਾਂ ਜਿਹੜੇ ਬ੍ਰਿਟਿਸ਼ ਲੋਕ ਹੁੰਦੇ ਨੇ ਨਾ, ਉਹ ਜ਼ਿਆਦਾ ਸੋਹਣੇ ਲੱਗਦੇ ਨੇ, ਉਹਨਾਂ ਦੇ ਫੀਚਰਸ ਜ਼ਿਆਦਾ ਸੋਹਣੇ ਲੱਗਦੇ ਨੇ, ਉਹ ਉਹਨਾਂ 'ਤੇ ਮੇਕਅਪ ਜ਼ਿਆਦਾ ਸੂਟ ਕਰਦਾ। ਔਰ ਜਿਹੜੇ ਗੋਰੇ ਲੋਕ ਹੁੰਦੇ ਨੇ, ਨੋ ਡਾਊਟ ਸੋਹਣੇ ਹੁੰਦੇ ਆ ਉਹ ਵੀ, ਬਟ ਉਹਨਾਂ ਨੂੰ ਮੇਕਅਪ ਥੋੜ੍ਹਾ ਲਾਈਟ ਰੱਖਣਾ ਚਾਹੀਦਾ, ਉਹਨਾਂ 'ਤੇ ਤੁਸੀਂ ਐਕਸਪੈਰੀਮੈਂਟ ਨਹੀਂ ਕਰ ਸਕਦੇ। ਕਈ ਸੈਲੀਬ੍ਰਿਟੀਜ਼ ਇੱਦਾਂ ਦੀਆਂ, ਮੈਂ ਨਾਮ ਨਹੀਂ ਲਊਂਗਾ, ਕਿ ਤੁਸੀਂ ਉਹਨਾਂ ਨੂੰ ਹਮੇਸ਼ਾ ਇੱਕੋ ਹੀ ਲੁੱਕ 'ਚ ਦੇਖੋਗੇ, ਕਿਉਂਕਿ ਉਹਨਾਂ 'ਤੇ ਐਕਸਪੈਰੀਮੈਂਟ ਸੂਟ ਨਹੀਂ ਕਰਦਾ। ਔਰ ਕੁਛ ਸੈਲੀਬ੍ਰਿਟੀਜ਼ ਇੱਦਾਂ ਦੀਆਂ ਨੇ ਲਾਈਕ ਪ੍ਰਿਯੰਕਾ ਚੋਪੜਾ, ਬਿਪਾਸ਼ਾ ਬਾਸੂ, ਉਹ ਕਿੰਨੇ ਐਕਸਪੈਰੀਮੈਂਟ ਕਰਦੇ ਨੇ ਫੇਸ 'ਤੇ, ਔਰ ਕੈਰੀ ਵੀ ਕਰ ਲੈਂਦੇ ਨੇ, ਉਹਨਾਂ 'ਤੇ ਸੂਟ ਵੀ ਕਰਦੇ ਨੇ। ਅਤੇ ਸਾਨੂੰ ਕੈਮਰਾ ਔਰ ਸਾਨੂੰ ਸਿਨੇਮਾ ਬਹੁਤ ਕੁਛ ਸਿਖਾਉਂਦਾ, ਤੁਸੀਂ ਉੱਥੋਂ ਦੇਖ ਸਕਦੇ ਹੋ ਕਿ ਕਿਹੜੀ ਸੈਲੀਬ੍ਰਿਟੀ ਨੂੰ ਉਹਨਾਂ ਨੇ ਕਿੱਦਾਂ ਲੁੱਕ ਦਿੱਤਾ ਹੋਇਆ, ਅਤੇ ਤੁਸੀਂ ਉੱਥੋਂ ਵੀ ਬਹੁਤ ਕੁਛ ਸਿੱਖ ਸਕਦੇ ਹੋ।
लाइट ड्रैस दे नाल किदां दा मेकअप होवे, हैवी ड्रैस दे नाल किदां दा मेकअप होवे, कि जरूरी आ असीं अपनी मेकअप रूटीन च सोशल मीडिया तो देख देख के कंसीलर लाई जाना कंटूर लाई जाना, ये भी बहुत सारी कन्फ्यूजनस आ। वरुण, मेरा मेकअप करन दा फंडा पता की है, लगाओ घट ब्लेंड ज़्यादा करो। जिन्ना मेकअप घट लगाओगे उन्ना फ्लॉलैस लगेगा। लाइट आउटफिट डार्क आउटफिट मैटर नहीं करता, तुहाडा बॉडी स्ट्रक्चर बहुत मैटर करता। हुण कई लोग इदां दे हुंदे थोड़े हैल्दी हुंदे ने बट वो लाइट कलर पा लैंदे होर हैल्दी लगदे ने। फिर तुहानू उहदा दे फेस दे कॉन्टोर दे उत्ते थोड़ा फोकस करना पैंदा है कि एटलीस्ट फेस हैवी ना लगे, है ना। डिपेंड करता दिन दा फंक्शन है या रात दा फंक्शन है। कई बार इदां भी हुंदा बहुत स्किनी हुंदे ने, वह बहुत डार्क कलर पा के वो होर स्किनी लगते हैं, फिर तुहानू बहुत लाइट कलर यूज़ करने पैंदे कि फेस एकदम दब ना जाए, फेस थोड़ा फ्लॉलैस लगे और फ्रैश लगे। सोशल मीडिया के उत्ते इन्ना क्यों इंपॉर्टेंट आ, पहला दी फोटो किदा दी आ, बाद च किदा दी आ, क्योंकि लोग भजे भजे आते हैं कि अच्छा वो पहला इदा दी सी मेकअप करके सोहनी होगी। ये मेकअप आर्टिस्ट लोगों नू भ्रम च पाउंदे ने जां लोगों की मैंटैलिटी मेकअप आर्टिस्ट ने पढ़ ली। देखो, मेरा बिफोर आफ्टर पोस्ट करन दा मोटिव की हुंदा है कि जिदा असीं नॉर्मली ब्राइड की फोटो दिखावांगे ना, फिर तुहानू भी मैं वरुण जे तुहानू नॉर्मल फोटो दिखाऊंगा तो ना तुसीं कहना हाँ जी बहुत वधिया, बट की वधिया इहदे च जे असी दोनों ब्राइड के ब्राउन आई शैडो या स्मोकी आईज़ की हुई हैं, इन्हें तुसीं जज नहीं कर सकते ना कि असी आईज़ नू वड्डा छोटा किदा किता, नोज़ नू करैक्ट किया कि नहीं किया। फिर जो असी बिफोर आफ्टर दिखाने ना, असी उन्हां नू ये दिखा, साडा मोटिव हुंदा है कि असी फीचर्स ते काम करते हैं। देखो, नोज़ जे ब्रॉड है तो शार्प लग रहा है, अखां जे डीप है तो बाहर नू लग रही ने, तो वो चीज़ वह मोटिव ये हुंदा है बिफोर आफ्टर पोस्ट करन दा कि तुहानू साडा एफर्ट भी दिखे कि असी की एफर्ट किया इन्हां दे फेस नू होर ब्यूटीफुल बनाने। वाह, बहुत खूब। तो अमित, इन्ने साल के एक्सपीरियंस तो बाद मैं चाहनी रब तुहाडा होर लंबा एक्सपीरियंस करता रहे, है ना। तुसीं सारयां नू ते नाल नाल मैनू भी सोहणे बनाउंदे रहो, तुहानू लोड़ नहीं है सोहणे बनाउण दी। अच्छा, तो आने वाले की प्रोजैक्ट आ तुहाडे, गां की फ्यूचर प्लान दा? असीं एक नवां स्टूडियो लैके आ रहे हैं जलंधर च, तो बड़ी जल्दी मे बी नैक्सट मंथ असीं ओपनिंग करिए उहदी। वाह, तो मैं उसके लिए बहुत एक्साइटेड हाँ, और होपफुली जरा अभी सलोन बना रहे हैं और जलंधर चंदा तो सलोन नहीं होएगा। रियली? मैं इनवाइट करो। बिल्कुल। देखो धक्के नाल ही इनवाइट करा। एक्चुअली तुम्हें इनवाइट करने की लोड़ ही नहीं है, तुम्हें आना ही पैना है। नहीं, बहुत वधिया गल है ना, नवी चीज़ होएगी, कुछ वेखांगे, क्योंकि इन्नी भीड़ दे विच, इन्नी भरमार दे विच लोग अज की तरीक पूरी तरह कन्फ्यूज हो चुके आ। जगह जगह मेकअप सिखाउण वाले आ, जगह जगह मेकअप करन वाले आ। गल अपनी अज दे प्रोग्राम दी इत्थे मुकदी है कि उहदे नाल जा के गल करो मेकअप तो पहला। बिल्कुल, मतलब लाइव मेकअप देखो उहनां दे, है ना, और अगले दा एक्सपीरियंस जरूर काउंट करो। ते मैं हुण तुहाडे तों कोई मैसेज जरूर लैणा अपनी इस गल दे नाल। वरुण, मैं हमेशा अपने क्लाइंट नाल ना बहुत लॉयल रहना। जे मैनूं लगदा है ना कि जिहड़ी चीज़ दी जरूरत नहीं है, मैं साफ बोल देना कि मैम तुसीं इहनूं ना कराओ, क्योंकि कितना ट्रस्ट बिल्डअप करना बहुत औखा है क्लाइंट लिए। अज के टाइम से लोगों को बहुत ऑप्शन है, और जो भी तुसी किसी क्लाइंट नू बोल देंदे हो ना कि इहदी चीज़ की लोड़ नहीं है तुहानू कराने की, एक बार तो हिल जाता कि ये तो बड़ी अनप्रोफेसनल जी गल कर दिती। तुसी ज़्यादातर देखा होगा जो भी तुसी किसी क्लीनिक पर जाओगे या किसी स्टूडियो पर जाओगे ना, वो तुहानू बहुत नुक्स काट देंदे, तुहाडी स्किन खराब है, तुहाडे बाल इदा नहीं है, उदा नहीं है। रब ने हर एक बंदे नू अपनी एक ब्यूटी दिती है, बस तुसी उस ब्यूटी नू परखना है, पहचानना है, उस ब्यूटी नू पहचानना है और उन्हें इनहेंस करना है। कि जिहड़ी माइनस पॉइंट है वो हर एक च है। जे असी किसे नू क्रिटिसाइज करिए जी तेरा नक बहुत मोटा है, सानू कोई हक नहीं है किसे नू इदा कहन दा, कि उहदा जिहड़ा मेन फीचर्स है, जिहड़ी ब्यूटीफुल चीज़ है, उन्हें इनहेंस करोगे नैचुरली वो बहुत सोहनी लगेगी चीज़। तो मैं उस चीज़ से बिलीव करदा कि क्लाइंट नू किसे दी भी धोखे च ना रखो, लॉयल रहो क्लाइंट ना, जो उन्होंने सूट करता उन्होंने उही कहो। हूँ साढ़े को मेकअप के बहुत ऑप्शन ने, कई ब्राइड्स कहंदियां तुसी दसो, मैं कभी भी नहीं कहता कि तुसी आही कराओ, क्योंकि कई बार जो तुसी कुछ एक्सपेंसिव वाला मेकअप सुजैसट कर दो ना, क्लाइंट नू कितना कितना लगता तुसी मनी माइंडेड होकर काम कर रहे हो। तो असी क्लाइंट नू, मैं क्लाइंट के उत्ते ही छड्ड दिंदा कि तुसी दसो कि तुसी जो भी कराओगे मैं अपना 100% दूंगा। सो एंड च मैं यही कहना चाहूँगा कि लॉयल्टी इज़ रियली इंपॉर्टेंट पार्ट ऑफ योर प्रोफेशन। जे मैं अज इत्थे हाँ तो शायद मैं ता करके इत्थे हाँ क्योंकि मेरे क्लाइंट्स उदों दे जुड़े हुए हैं कि जदों मेरे दाढ़ी भी नहीं सी आंदी। ठीक है, क्योंकि तुसी ट्रस्ट बिल्डअप किया तो क्लाइंट तुहानू प्यार करेगा और तुहाडे ते ट्रस्ट करेगा। बहुत खूब, बहुत खूब अमित, बहुत अच्छा लगा गलबात करके। थैंक यू।
ਸਪਸ਼ਟ ਜਿੱਦਾਂ ਕਿਹਾ ਨਾ ਕਲਾਇੰਟ ਨਾਲ ਝੂਠ ਨਹੀਂ ਬੋਲਦੇ, ਸਾਡੇ ਨਾਲ ਵੀ ਤੁਸੀਂ ਝੂਠ ਨਹੀਂ ਬੋਲਿਆ ਔਰ ਸਿੱਧੀਆਂ ਸਿੱਧੀਆਂ ਅਤੇ ਸਪਸ਼ਟ ਸਹੀ ਗੱਲਾਂ ਦੱਸੀਆਂ ਕਿ ਸਾਨੂੰ ਕਲਾਇੰਟ ਨੂੰ ਧੋਖੇ 'ਚ ਨਹੀਂ ਰੱਖਣਾ, ਮਤਲਬ ਜੋ ਹੈ ਉਹ ਹੈ, ਜੋ ਨਹੀਂ ਹੈ ਉਹ ਨਹੀਂ ਹੈ, ਆਪਣੀ ਗੱਲ ਇੱਥੇ ਮੁੱਕਦੀ ਹੈ। ਮਤਲਬ ਇਹ ਨਹੀਂ ਕਹਿ ਜਾਣਾ ਨਹੀਂ ਨਹੀਂ ਕਰਾ ਲਓ ਕਰਾ ਲਓ, ਨੇਲ ਵੀ ਕਰਾ ਲਓ ਨੇਲ ਵੀ ਕਰਾ ਲਓ, ਗੱਲਾਂ ਵੀ ਕਰਾ ਲਓ ਆਹ ਵੀ ਕਰਾ ਲਓ। ਨੋ ਵਰੁਣ, ਤੁਸੀਂ ਜਿੱਦਾਂ ਦੇਖਿਆ ਹੋਣਾ ਨਾ ਕਿ ਕਈ ਕਲਾਇੰਟਸ ਆਉਂਦੇ ਨੇ ਜਿਨ੍ਹਾਂ ਕੋਲ ਨਾ ਓਪਨ ਪੋਰਸ ਬਹੁਤ ਹੁੰਦੇ ਆ ਸਕਿਨ 'ਤੇ, ਜਾਂ ਕਈਆਂ 'ਤੇ ਮੇਕਅਪ ਦੀ ਲਾਈਨਸ ਆ ਜਾਂਦੀਆਂ, ਉਹ ਕਈ ਲੋਕਾਂ ਨੂੰ ਲੱਗਦਾ ਕਿ ਨਹੀਂ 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 ਉਹਦੀ ਫੋਟੋ 'ਚ ਤਾਂ ਨਹੀਂ ਸੀ ਲਾਈਨ, ਹੈ ਨਾ, ਬਟ ਦਿਸ ਇਜ਼ ਲਾਫਿੰਗ ਲਾਈਨ, ਤੁਸੀਂ ਇਹਨੂੰ ਕਦੀ ਵੀ ਕਰੈਕਟ ਨਹੀਂ ਕਰ ਸਕਦੇ। ਇਸ ਬਿਨਾਂ ਲਾਫਿੰਗ ਲਾਈਨ ਤੋਂ ਯੂ ਕਾਂਟ ਸਮਾਈਲ, ਯੂ ਕਾਂਟ ਈਟ। ਅਤੇ ਜੇ ਲਾਫਿੰਗ ਲਾਈਨਸ ਨੇ ਉਹਦੇ 'ਤੇ ਮੇਕਅਪ ਘੱਟ ਲਗਾਓ ਕਿ ਲਾਈਨਸ ਨਾ ਆਉਣ, ਔਰ ਲੋਕਾਂ ਨੂੰ ਲੱਗਦਾ ਕਿ ਕਰੈਕ ਆ ਗਿਆ। ਹੁਣ ਮੈਨੂੰ ਕੋਈ ਇੱਕ ਲਾਈਨਸ ਆਊਗੇ, ਮੇਰੇ ਓਪਨ ਪੋਰਸ ਹੈ, ਇਹ ਕਵਰ ਹੋ ਜਾਣਗੇ। ਓਪਨ ਪੋਰਸ ਤੁਸੀਂ ਟਾਈਟ ਕਰ ਸਕਦੇ ਹੋ, ਤੁਸੀਂ ਤੁਹਾਨੂੰ 80% ਤੱਕ ਉਹਨੂੰ ਕਵਰ ਕਰ ਸਕਦੇ ਹੋ। ਜੇ ਤੁਸੀਂ ਸੋਚੋ ਕਿ ਬਿਲਕੁਲ ਫਲੋਲੈਸ ਕਰ ਦਿਉ, ਪੋਸੀਬਲ ਹੀ ਨਹੀਂ ਹੈ। ਇਹਨਾਂ ਸਭ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਸੋਹਣੇ ਸੋਹਣੇ ਮੇਕਅਪ ਕਰਾਉਣੇ ਚਾਹੀਦੇ ਹੈ। ਔਰ ਅਮਿਤ ਜੀ ਦੇ ਸਾਰਿਆਂ ਨੂੰ ਸੋਹਣੇ ਸੋਹਣੇ ਬਣਾਉਂਦੀਆਂ ਕਿੰਨੀਆਂ ਸਾਰੀਆਂ ਗੱਲਾਂ ਦੱਸ ਦਿੱਤੀਆਂ। ਅਮਿਤ, ਥੈਂਕ ਯੂ ਸੋ ਮਚ ਤੁਸੀਂ ਪ੍ਰੋਗਰਾਮ 'ਚ ਆਏ। ਥੈਂਕ ਯੂ ਵੈਰੀ ਮਚ ਪਰਮ, ਥੈਂਕ ਯੂ। ਤੁਹਾਡਾ ਫੇਸਬੁੱਕ ਪੇਜ ਵੀ ਹੈਗਾ ਪੰਜਾਬ ਮੇਲ USA TV। ਸਾਨੂੰ ਦੋਨਾਂ ਨੂੰ ਹੁਣ ਦੇ ਦਿਓ ਇਸ ਪ੍ਰੋਗਰਾਮ ਨੂੰ ਇੱਥੇ ਖਤਮ ਕਰਨ ਦੀ ਆਗਿਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਤੇ ਸਤਿ ਸ਼੍ਰੀ ਅਕਾਲ। ਥੈਂਕ ਯੂ ਵਰੁਣ।